ਮਾਈਂਡ ਐਂਡ ਬੋਡੀ ਪ੍ਰੋਗਰਾਮ ਦੇਖ ਰਹੇ ਲੱਖਾਂ ਹੀ ਸਰੋਤਿਆਂ ਨੂੰ, ਲੱਖਾਂ ਹੀ ਦਰਸ਼ਕਾਂ ਨੂੰ ਮੇਰਾ ਨਰਿੰਦਰ ਰਵੀ ਦਾ ਆਪ ਸਭ ਨੂੰ ਪਿਆਰ ਭਰਿਆ ਫੇਰ ਨਮਸਕਾਰ, ਸਲਾਮ ਅਲੈਕਮ, ਵੈਰੀ ਗੁੱਡ ਮਾਰਨਿੰਗ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਆਪਾਂ ਦੋ ਹਿੱਸਿਆਂ ਦੇ ਵਿੱਚ ਵੰਡ ਰਹੇ ਹਾਂ। ਪਹਿਲੇ ਹਿੱਸੇ ਦੇ ਵਿੱਚ ਜਿਹੜਾ ਮੇਨ ਟਾਈਮ ਹੈ ਅਬਾਊਟ 40 ਮਿੰਟਸ ਆਪਾਂ ਗੱਲਬਾਤ ਕਰਾਂਗੇ ਸਕਸੈਸ ਦੇ ਉੱਤੇ ਕਿ ਸਕਸੈਸ ਕਿਹਨੂੰ ਕਹਿੰਦੇ ਨੇ, ਜਿਹਨੂੰ ਕਿ ਸਫਲਤਾ ਕਹਿ ਲਓ, ਕਾਮਯਾਬ ਕਹਿ ਲਓ, ਕਿਹਨੂੰ ਕਹਿੰਦੇ ਨੇ ਤੇ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਸਾਨੂੰ ਸਫਲਤਾ ਮਿਲਦੀ ਹੈ ਤੇ ਜਦੋਂ ਉਹਨਾਂ ਕਾਰਨਾਂ ਤੇ ਨਹੀਂ ਚੱਲਦੇ ਫਿਰ ਸਾਨੂੰ ਅਸਫਲਤਾ ਮਿਲਦੀ ਹੈ। ਸੋ ਇਸ ਟੌਪਿਕ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਜੇ ਤੁਹਾਡਾ ਵੀ ਕੋਈ ਕੁਐਸਚਨ ਹੋਵੇ, ਯੂ ਆਰ ਮੋਰ ਦੈਨ ਵੈਲਕਮ, ਯੂ ਕੈਨ ਕਾਲ ਮੀ ਐਟ ਦ ਸਟੂਡੀਓ 4166201778। ਈਵਨ ਤੁਸੀਂ ਇੰਡੀਆ 'ਚ ਵੀ ਬੈਠੇ ਹੋ ਤਾਂ ਵੀ ਤੁਸੀਂ ਕਾਲ ਕਰ ਸਕਦੇ ਹੋ 001 ਲਗਾ ਕੇ 001-416-620-1778 ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਜਦੋਂ 40 ਮਿੰਟ ਤੋਂ ਬਾਅਦ ਆਪਾਂ ਡਾਕਟਰ ਅੰਕੁਸ਼ ਗੋਇਲ ਨਾਲ ਲਾਈਨ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਉਹਨਾਂ ਨਾਲ ਲਾਈਨ ਮਿਲ ਗਈ ਤਾਂ ਉਹ ਅੱਜ ਅਲਰਜੀ ਅਤੇ ਇਨਫੈਕਸ਼ਨ ਦੋਹਾਂ ਵਿੱਚ ਕੀ ਫਰਕ ਹੈ, ਕਿਉਂਕਿ ਬਹੁਤੀ ਦੁਨੀਆ ਨੂੰ ਪਤਾ ਹੀ ਨਹੀਂ, ਕਿਉਂਕਿ ਉਹ ਕੈਨੇਡਾ ਤੇ ਅਮਰੀਕਾ ਦੇ ਲਾਇਸੈਂਸ ਡਾਕਟਰ ਨੇ, ਬਰੈਂਪਟਨ ਵਿੱਚ ਇੱਥੇ ਪ੍ਰੈਕਟਿਸ ਕਰਦੇ ਨੇ। ਸੋ ਉਹਨਾਂ ਦੇ ਆਪਾਂ ਵਿਚਾਰ ਲਵਾਂਗੇ ਤਾਂ ਕਿ ਸਾਨੂੰ ਕੁਝ ਪੂਰਾ ਤੌਰ ਤੇ ਗਿਆਨ ਹੋ ਜੇ। ਨਹੀਂ ਅਸੀਂ ਕੋਈ ਕਦੇ ਵੀ ਮੈਂ ਅੱਜ ਤੱਕ ਕਿਸੇ ਵੈਦ ਨੂੰ, ਕਿਸੇ RMP ਨੂੰ ਜਾਂ ਕਿਸੇ ਸਾਧ ਸੰਤ ਨੂੰ ਫੜ ਕੇ ਲਿਆ ਜੜੀਆਂ ਬੂਟੀਆਂ ਦਾ ਇਲਾਜ ਹੋਮੋਪੈਥੀ ਦਾ ਹੋਵੇ ਜਾਂ ਆਯੁਰਵੈਦਿਕ ਹੋਵੇ। ਮੈਂ ਬਕਾਇਦਾ ਕੈਨੇਡੀਅਨ ਜਾਂ ਅਮਰੀਕਨ ਲਾਇਸੈਂਸ ਜਿਹੜੇ ਡਾਕਟਰ ਨੇ, ਸਪੈਸ਼ਲਿਸਟ ਨੇ, ਸਿਰਫ ਉਹਨਾਂ ਨੂੰ ਹੀ ਆਪਣੇ ਪ੍ਰੋਗਰਾਮ ਤੇ ਲੈ ਕੇ ਆਉਣਾ, ਕਿਉਂਕਿ ਸਾਡੇ ਜਦੋਂ ਅਸੀਂ ਡਾਕਟਰ ਨੂੰ ਮਿਲਦੇ ਹਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ, ਡਾਕਟਰ ਕੋਲ ਟਾਈਮ ਨਹੀਂ ਹੁੰਦਾ ਤੇ ਤੁਸੀਂ ਕੁਝ ਬਾਅਦ ਮੈਕਸਿਮਮ 1 or 2 ਮਿੰਟ ਦੇ ਵਿੱਚ ਤੁਸੀਂ ਆਪਣੀ ਜਿਹੜੀ ਪ੍ਰੋਬਲਮ ਉਹ ਪੁੱਛ ਲੈਂਦੇ ਹੋ, ਪਰ ਉਹ ਤੁਹਾਨੂੰ ਡਿਟੇਲ 'ਚ ਨਹੀਂ ਸਮਝ ਆਉਂਦੀ। ਇਸ ਕਰਕੇ ਉਹਨਾਂ ਨੂੰ ਰੇਡੀਓ ਤੇ ਲਿਆਉਣਾ ਵੀ ਇਹ ਇੱਕ ਤਰ੍ਹਾਂ ਦੀ ਸੇਵਾ ਹੈ। ਸੋ ਤੁਹਾਡਾ ਵੀ ਉਸ ਟਾਈਮ ਕੋਈ ਕੁਐਸਚਨ ਹੋਵੇ ਤੁਸੀਂ ਪੁੱਛ ਸਕਦੇ ਹੋ, ਸ਼ੋਰ, ਕਿਉਂਕਿ ਫੌਜੀ ਦਾ ਹਮੇਸ਼ਾ ਤਿਆਰ ਹੁੰਦਾ ਕਿਸੇ ਵੀ ਟੌਪਿਕ ਤੇ ਹੈਲਥ ਨਾਲ ਸੰਬੰਧਿਤ ਹੋਵੇ ਦੀ ਸਵਾਲ ਪੁੱਛ ਸਕਦੇ ਹੋ। ਮੈਂ ਉਹਨਾਂ ਨੂੰ ਬਾਰ-ਬਾਰ ਰਿਕੁਐਸਟ ਕੀਤੀ ਸੀ ਥੋੜਾ ਜਿਹਾ ਟਾਈਮ, ਕਿਉਂਕਿ ਉਹ ਬਿਜ਼ੀ ਹੁੰਦੇ ਨੇ ਪੇਸ਼ੈਂਟ ਦੇ ਨਾਲ। ਮੈਂ ਕਿਹਾ ਸੀ 5-7 ਮਿੰਟ ਤਾਂ ਕੱਢ ਲਿਆ ਕਰੋ ਤਾਂ ਕਿ ਲੱਖਾਂ ਲੋਕਾਂ ਦਾ ਫਾਇਦਾ ਵੀ ਹੋ ਜੂ। ਸੋ ਉਹਨਾਂ ਨੇ ਮੇਰੀ ਰਿਕੁਐਸਟ ਮੰਨੀ, ਅੱਜ ਉਹ ਲਾਈਨ ਤੇ ਆਉਣਗੇ। ਚਲੋ ਆਪਾਂ ਪਹਿਲਾ ਜਿਹੜਾ ਟੌਪਿਕ ਹੈ ਉਹ ਹੈਗਾ ਸਕਸੈਸ। ਸਕਸੈਸ ਨੂੰ ਪੰਜਾਬੀ 'ਚ ਸਫਲਤਾ ਵੀ ਕਹਿੰਦੇ ਆ, ਕਾਮਯਾਬੀ ਵੀ ਕਹਿੰਦੇ ਆ। ਸੋ ਕਾਮਯਾਬੀ ਜਾਂ ਸਫਲਤਾ ਕਹਿੰਦੇ ਕਿਹਨੂੰ ਨੇ? ਸਭ ਤੋਂ ਪਹਿਲੀ ਗੱਲ ਤਾਂ ਇਹ ਗੱਲ ਸਾਨੂੰ ਸਮਝਣ ਦੀ ਲੋੜ ਆ ਤੇ ਬੜੀ ਸਿੰਪਲ ਤਰੀਕੇ ਨਾਲ ਮੈਂ ਤੁਹਾਨੂੰ ਦੱਸਦਾ ਨਾ ਕਿ ਸਕਸੈਸ ਇਜ਼ ਦਾ ਅਚੀਵਮੈਂਟ ਆਫ ਡਿਜ਼ਾਇਰਡ ਗੋਲ। ਕਿ ਜਿਹੜਾ ਵੀ ਅਸੀਂ ਕੋਈ ਆਪਣੇ ਮਨ ਦੇ ਵਿੱਚ ਵਿਚਾਰ ਕਰ ਲੈਂਦੇ ਹਾਂ ਕਿ ਮੈਂ ਆਹ ਪ੍ਰਾਪਤ ਕਰਨਾ ਹੈ, ਮੈਂ ਆਹ ਕੁਝ ਬਣਨਾ ਹੈ, ਤੇ ਜਦੋਂ ਜਿਹੜਾ ਕੁਝ ਪ੍ਰਾਪਤ ਕਰਨਾ ਹੈ ਤੇ ਜਿਹੜਾ ਕੁਝ ਬਣਨਾ ਹੈ ਉਹ ਤੁਸੀਂ ਬਣ ਵੀ ਜਾਂਦੇ ਹੋ ਜਾਂ ਉਸ ਨੂੰ ਪ੍ਰਾਪਤ ਕਰ ਲੈਂਦੇ ਹੋ ਤਾਂ ਉਸ ਨੂੰ ਅਸੀਂ ਸਫਲਤਾ ਕਹਿੰਦੇ ਹਾਂ, ਉਸ ਨੂੰ ਅਸੀਂ ਕਾਮਯਾਬੀ ਕਹਿੰਦੇ ਹਾਂ, ਉਸ ਨੂੰ ਅਸੀਂ ਸਕਸੈਸ ਕਹਿੰਦੇ ਹਾਂ। ਵੈਨ ਵੀ ਪਲੈਨ ਟੂ ਅਚੀਵ ਐਨੀ ਗੋਲ ਐਂਡ ਫਾਈਨਲੀ ਅਚੀਵਡ, ਤੇ ਅਖੀਰ ਦੇ ਵਿੱਚ ਉਹਨੂੰ ਕਾਮਯਾਬ ਹੋ ਜਾਂਦੇ ਹੋ, ਉਸ ਨੂੰ ਪ੍ਰਾਪਤ ਕਰ ਲੈਂਦੇ ਹੋ ਤਾਂ ਉਸ ਨੂੰ ਅਸੀਂ ਸਕਸੈਸ ਕਹਿੰਦੇ ਹਾਂ। ਇਹਦੇ ਉਲਟ ਲੈ ਲਓ, ਜਦੋਂ ਅਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਨਹੀਂ ਹੁੰਦੇ ਤਾਂ ਅਸੀਂ ਉਸ ਨੂੰ ਅਸਫਲ ਕਹਿ ਦਿੰਦੇ ਹਾਂ ਵੀ ਇਹ ਸਫਲ ਨਹੀਂ ਹੈ ਬੰਦਾ, ਇਹ ਫੇਲ ਹੋ ਗਿਆ ਜਾਂ ਅਸਫਲ ਹੈ। ਜਿਹੜੇ ਉਹਨਾਂ ਨੂੰ ਅਸੀਂ, ਤੀਸਰੀ ਗੱਲ ਇਹ ਆ ਸਫਲ ਤੇ ਸਫਲ, ਜਦੋਂ ਅਸੀਂ ਕਿਸੇ ਆਪਣੇ ਗੋਲ ਨੂੰ ਪ੍ਰਾਪਤ ਕਰ ਲੈਂਦੇ ਹਾਂ ਉਹਨੂੰ ਅਸੀਂ ਸਫਲ ਕਹਿ ਦਿੰਦੇ ਹਾਂ, ਕਾਮਯਾਬ ਕਹਿ ਦਿੰਦੇ ਹਾਂ। ਜਦੋਂ ਅਸੀਂ ਆਪਣੇ ਗੋਲ ਨੂੰ ਪ੍ਰਾਪਤ ਨਹੀਂ ਕਰ ਸਕਦੇ ਉਹਨੂੰ ਅਸੀਂ ਅਸਫਲ ਕਹਿ ਦਿੰਦੇ ਹਾਂ, ਫੇਲੀਅਰ ਕਹਿ ਦਿੰਦੇ ਹਾਂ। ਤੇ ਜਦੋਂ ਅਸੀਂ ਬਾਰ-ਬਾਰ ਕੋਸ਼ਿਸ਼ ਕਰਨ ਤੋਂ ਬਾਅਦ ਇਹ ਡਿਟਰਮਿਨ ਕਰ ਲੈਂਦੇ ਹਾਂ ਕਿ ਮੈਥੋਂ ਨਹੀਂ ਹੋਣਾ, ਹੱਥ ਖੜੇ ਕਰ ਦਿੰਦੇ ਹਾਂ ਤਾਂ ਉਸ ਨੂੰ ਅਸੀਂ ਗਿਵ ਅਪ ਕਹਿ ਦਿੰਦੇ ਹਾਂ। ਇਹ ਦੋ ਟੌਪਿਕ ਤਾਂ ਪਹਿਲੇ ਇਕੱਠੇ ਹੀ ਨੇ, ਸਕਸੈਸ ਤੇ ਫੇਲੀਅਰ, ਤੇ ਦੂਸਰਾ ਹੈਗਾ ਗਿਵ ਅਪ, ਵੀ ਅਸੀਂ ਕੋਸ਼ਿਸ਼ ਕਰਨ ਤੋਂ ਬਾਅਦ ਆਪਣਾ ਛੱਡ ਦਿੰਦੇ ਹਾਂ, ਖਹਿੜਾ ਪਰਮਾਨੈਂਟ ਸਟਾਪ ਕਰ ਦਿੰਦੇ ਹਾਂ। ਵੈਨ ਵੀ ਡਿਸਾਈਡ ਦੈਟ ਵੀ ਕੈਨਟ ਡੂ ਥਿੰਗ ਪਰਮਾਨੈਂਟਲੀ ਐਂਡ ਸਟਾਪ ਡੂਇੰਗ ਇਟ ਇਜ਼ ਕਾਲਡ ਗਿਵ ਅਪ। ਗਿਵ ਅਪ ਤੇ ਆਪਾਂ ਨੈਕਸਟ ਵੀਕ ਟੌਪਿਕ ਤੇ ਗੱਲ ਕਰ ਲਾਂਗੇ। ਇਹ ਵੀ ਦੁਨੀਆ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਖਾਸ ਕਰਕੇ ਯੂਥ ਦੇ ਵਿੱਚ, ਕਿ ਉਹ ਕਿਸੇ ਐਗਜ਼ਾਮ ਦੇ ਲਈ, IAS ਲਈ, IPS ਲਈ, ਕੋਈ IT ਦੇ ਵਿੱਚ, ਕੋਈ ਫੋਰਨ ਦੇ ਵਿੱਚ, ਕੋਈ ਬਿਜ਼ਨਸ ਦੇ ਵਿੱਚ, ਕੋਈ ਪਾਇਲਟ ਦੇ ਬਣਨਾ ਚਾਹੁੰਦਾ ਹੈ। ਉਹ ਮਾਂ-ਬਾਪ ਵਿਚਾਰੇ ਕੋਸ਼ਿਸ਼ ਕਰਦੇ, ਟਿਊਸ਼ਨਾਂ ਵੀ ਰੱਖਦੇ ਨੇ, ਤੇ ਜਦੋਂ ਉਹ 2-4 ਵਾਰੀ ਫੇਲ ਹੋ ਜਾਂਦਾ ਹੈ ਤੇ ਫਿਰ ਉਹ ਕਹਿੰਦਾ ਮੇਰੇ ਬਸ ਦਾ ਰੋਗ ਨਹੀਂ, ਉਹਨੂੰ ਗਿਵ ਅਪ ਕਰਦੇ ਨੇ। ਸੋ ਆਪਾਂ ਦੱਸਾਂਗੇ ਨੈਕਸਟ ਵੀਕ ਕਿ ਗਿਵ ਅਪ ਕਿਉਂ ਨਹੀਂ ਕਰਨਾ ਚਾਹੀਦਾ, ਗਿਵ ਅਪ ਕੀ ਕਾਰਨ ਹੈ, ਕਿਉਂ ਹੋ ਜਾਂਦੇ ਨੇ, ਕੀ ਕਾਰਨ ਉਹਦੇ ਲੈਕ ਆਫ ਕੌਨਫੀਡੈਂਸ ਹੈ ਜਾਂ ਕੀ ਹੈ, ਉਹਦੇ ਵਿੱਚ ਨੈਕਸਟ ਵੀਕ ਆਪਾਂ ਡਿਟੇਲ 'ਚ ਗੱਲ ਕਰਾਂਗੇ। ਪਰ ਅੱਜ ਕਿਉਂਕਿ ਆਪਾਂ ਸਕਸੈਸ ਦੇ ਉੱਤੇ ਗੱਲ ਕਰਨੀ ਹੈ, ਸੋ ਸਕਸੈਸ ਜਿਹੜੀ ਹੈਗੀ ਉਹ 2 ਪ੍ਰਕਾਰ ਦੀ ਹੁੰਦੀ ਹੈ, ਇੱਕ ਵਰਲਡਲੀ ਦੁਨਿਆਵੀ ਤੇ ਦੂਸਰੀ ਰੂਹਾਨੀ ਸਪਿਰਚੁਅਲ। ਦੇਖ ਲਓ ਦੁਨਿਆਵੀ ਦੇ ਵਿੱਚ, ਦੁਨੀਆ ਦੇ ਵਿੱਚ ਕੀ ਹੈ, ਜਦੋਂ ਅਸੀਂ ਦੁਨੀਆ ਦੇ ਵਿੱਚ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ,
ਫਾਰ ਐਗਜ਼ਾਮਪਲ ਐਜੂਕੇਸ਼ਨ ਦੀ ਲੈ ਲਓ ਕਿ ਹਰ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਵੱਡਾ ਬਣੇ। ਹਰ ਸਟੂਡੈਂਟ ਵੀ ਇਹ ਚਾਹੁੰਦਾ ਕਿ ਮੈਂ ਵਧੀਆ ਤੋਂ ਵਧੀਆ ਜਿਹੜੀ ਹੈਗੀ ਐਜੂਕੇਸ਼ਨ ਲਵਾਂ। ਜਿਵੇਂ ਕੋਈ ਬੰਦਾ ਡਾਕਟਰ ਬਣਨਾ ਚਾਹੁੰਦਾ ਹੈ, ਕੋਈ ਬੰਦਾ ਵਕੀਲ ਬਣਨਾ ਚਾਹੁੰਦਾ ਹੈ, ਕੋਈ IT ਦਾ ਬੰਦਾ ਬਣਨਾ ਚਾਹੁੰਦਾ ਹੈ, ਕੋਈ ਮੀਡੀਆ ਦੇ ਵਿੱਚ ਬਣਨਾ ਚਾਹੁੰਦਾ ਹੈ, ਕੋਈ ਪਾਇਲਟ ਬਣਨਾ ਚਾਹੁੰਦਾ ਹੈ, ਕੋਈ ਸਪੇਸ ਸਾਇੰਸ ਦੇ ਵਿੱਚ ਜਾਣਾ ਚਾਹੁੰਦਾ ਹੈ, ਕੋਈ ਬੰਦਾ ਸਕੂਲ ਕਾਲਜ ਯੂਨੀਵਰਸਿਟੀ ਦਾ ਪ੍ਰੋਫੈਸਰ ਜਾਂ ਟੀਚਰ ਬਣਨਾ ਚਾਹੁੰਦਾ ਹੈ। ਇਹ ਹਰੇਕ ਬੰਦੇ ਦਾ ਕੋਈ ਨਾ ਕੋਈ ਗੋਲ ਹੁੰਦਾ ਹੈ। ਇਸੇ ਤਰ੍ਹਾਂ ਹੀ ਕਈ ਬੰਦਿਆਂ ਦਾ ਇਹ ਗੋਲ ਹੁੰਦਾ ਕਿ ਮੈਂ ਤਾਂ ਜੀ ਕਾਰਪੈਂਟਰੀ ਸਿੱਖਣੀ ਹੈ, ਮੈਂ ਤਾਂ ਜੀ ਪਲੰਬਿੰਗ ਸਿੱਖਣੀ ਹੈ, ਮੈਂ ਤਾਂ ਜੀ ਗੋਲਡਸਮਿਥ ਸੁਨਿਆਰੀ ਦਾ ਕੰਮ ਸਿੱਖਣਾ ਹੈ। ਇਸੇ ਤਰ੍ਹਾਂ ਹੀ ਕਈ ਬੰਦਿਆਂ ਦਾ ਕੰਮ ਹੁੰਦਾ ਕਿ ਮੈਂ ਸਪੋਰਟਸ ਦੇ ਵਿੱਚ ਜਾ ਕੇ ਵਧੀਆ ਹਾਕੀ ਦਾ, ਫੁੱਟਬਾਲ ਦਾ, ਸੌਕਰ ਦਾ, ਕ੍ਰਿਕਟ ਦਾ, ਬਾਸਕਟਬਾਲ ਦਾ ਪਲੇਅਰ ਬਣਨਾ ਹੈ। ਇੰਡੀਆ ਦੀ ਟੀਮ ਨੂੰ ਰਿਪਰੈਜ਼ੈਂਟ ਕਰਨਾ ਹੈ, ਕੈਨੇਡਾ ਦੀ ਟੀਮ ਨੂੰ ਰਿਪਰੈਜ਼ੈਂਟ ਕਰਨਾ ਹੈ, ਕੋਈ ਕਬੱਡੀ ਦਾ ਚੰਗਾ ਵਧੀਆ ਪਲੇਅਰ ਬਣਨਾ ਹੈ। ਇਸੇ ਤਰ੍ਹਾਂ ਹੀ ਕੁਝ ਬੰਦਿਆਂ ਦਾ ਇਹ ਗੋਲ ਹੁੰਦਾ ਕਿ ਮੈਂ ਬਹੁਤ ਤਕੜਾ ਇੰਡਸਟਰੀਅਲਿਸਟ ਬਣਨਾ ਹੈ, ਸਕਸੈਸਫੁਲ ਬਿਜ਼ਨਸਮੈਨ ਬਣਨਾ ਹੈ। ਕੋਈ ਬੰਦਾ ਤਕੜਾ ਪੋਲੀਟੀਸ਼ੀਅਨ ਬਣਨਾ ਚਾਹੁੰਦਾ ਹੈ ਕਿ ਮੈਂ ਸਿਟੀ ਦਾ ਮੇਅਰ ਬਣ ਜਾ, MLA ਬਣ ਜਾ, MP ਬਣ ਜਾ, ਮਿਨਿਸਟਰ ਬਣ ਜਾ, ਪ੍ਰਾਈਮ ਮਿਨਿਸਟਰ ਬਣ ਜਾ, ਰਾਸ਼ਟਰਪਤੀ ਬਣ ਜਾ। ਦੁਨੀਆ ਦੇ ਵਿੱਚ ਅਸੀਂ ਇਸ ਪ੍ਰਕਾਰ ਦੇ ਹੋਰ ਵੀ ਬਹੁਤ ਸਾਰੇ ਹੋਣਗੇ। ਇਸ ਪ੍ਰਕਾਰ ਦੇ ਸਾਡੀ ਜਿਹੜੀ ਦਿਲੀ ਮਨਸ਼ਾ ਹੁੰਦੀ ਹੈ, ਕਿਸੇ ਦੀ ਕੋਈ ਮਨਸ਼ਾ ਹੁੰਦੀ ਹੈ, ਕਿਸੇ ਦੀ ਕੋਈ ਮਨਸ਼ਾ ਹੁੰਦੀ ਹੈ, ਕਿਸੇ ਦੀ ਕੋਈ ਡਿਜ਼ਾਇਰ ਹੁੰਦੀ ਹੈ। ਜਦੋਂ ਅਸੀਂ ਅਜਿਹੀਆਂ ਡਿਜ਼ਾਇਰ ਨੂੰ, ਜੋ ਵੀ ਅਸੀਂ ਸੋਚਦੇ ਹਾਂ ਉਹਨੂੰ ਪ੍ਰਾਪਤ ਕਰ ਲੈਂਦੇ ਹਾਂ ਤਾਂ ਅਸੀਂ ਉਸ ਨੂੰ ਸਕਸੈਸ ਕਹਿੰਦੇ ਹਾਂ। ਇਸੇ ਤਰ੍ਹਾਂ ਹੀ ਰੂਹਾਨੀ ਵੀ ਹੈ। ਰੂਹਾਨੀ ਦੇ ਵਿੱਚ ਇਹ ਗੱਲ ਹੈ ਕਿ ਦੁਨੀਆ ਦੀਆਂ ਜਿੰਨੀਆਂ ਵੀ ਸਾਡੀਆਂ ਇੱਛਾਵਾਂ ਨੇ ਜਾਂ ਸਾਡੇ ਕੋਈ ਵੀ ਗੋਲ ਹੈ, ਹਰ ਗੋਲ ਦੇ ਵਿੱਚ ਇੱਕ ਚੀਜ਼ ਕਾਮਨ ਹੈ ਕਿ ਗੋਲ ਅਸੀਂ ਕਿਉਂ ਪ੍ਰਾਪਤ ਕਰਨਾ ਚਾਹੁੰਦੇ ਹਾਂ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਸਾਨੂੰ ਖੁਸ਼ੀ ਮਿਲੇ। ਮੈਂ ਪੂਰੀ ਇਹ ਗੋਲ ਨੂੰ ਪ੍ਰਾਪਤ ਕਰਕੇ, ਦੁਨਿਆਵੀ ਗੋਲ ਨੂੰ ਪ੍ਰਾਪਤ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੋਣਗੀਆਂ, ਮੈਨੂੰ ਕੋਈ ਦੁੱਖ ਨਹੀਂ ਹੋਣਗੇ। ਪਰ ਜਿਹੜੀ ਅਸਲੀ ਜਿਹੜਾ ਬਾਟਮ ਹੈ ਉਹ ਹੈਗੀ ਖੁਸ਼ੀ, ਦੁੱਖਾਂ ਤੋਂ ਬਚਣਾ। ਸੋ ਉਹ ਜਿਹੜੇ ਪ੍ਰਾਪਤ ਕਰਨਾ ਹੈ ਉਹ ਜਿਹੜੀ ਹੈ ਰੂਹਾਨੀ ਫੀਲਡ ਹੈ। ਦੁਨਿਆਵੀ ਚੀਜ਼ਾਂ ਦੇ ਨਾਲ, ਪੈਸੇ ਟਕੇ ਨਾਲ, ਜੌਬਾਂ ਦੇ ਨਾਲ, ਪਾਵਰ ਦੇ ਨਾਲ, ਫੇਮ ਦੇ ਨਾਲ, ਸੈਕਸ ਦੇ ਨਾਲ, ਖਾਣ ਪੀਣ ਦੇ ਨਾਲ ਕਦੇ ਵੀ ਖੁਸ਼ੀ ਨਹੀਂ ਮਿਲਦੀ। ਬਾਹਰੋਂ ਖੁਸ਼ੀ ਕਦੇ ਨਹੀਂ ਮਿਲਣੀ, ਕਿਉਂਕਿ ਖੁਸ਼ੀ ਜਦੋਂ ਵੀ ਮਿਲਣੀ ਹੈ ਉਹ ਸਾਨੂੰ ਆਪਣੇ ਅੰਦਰੋਂ ਮਿਲਣੀ ਹੈ। ਸੋ ਇਸ ਕਰਕੇ ਉਹ ਖੁਸ਼ੀ ਜਿਹੜੀ ਹੈ ਉਹਨੂੰ ਅਸੀਂ ਪ੍ਰਾਪਤ ਕਰਨੀ ਚਾਹੁੰਦੇ ਹਾਂ ਤਾਂ ਉਹਦੇ ਲਈ ਪਹਿਲਾ ਸਟੈਪ ਕੀ ਹੁੰਦਾ ਕਿ ਅਸੀਂ ਵੀ ਆਪਣਾ ਮਾਈਂਡ ਬਣਾਉਣੇ ਆ, ਜਦੋਂ ਵੀ ਚਾਹੇ ਦੁਨਿਆਵੀ ਹੈ ਚਾਹੇ ਰੂਹਾਨੀ ਹੈ। ਉਹਦੇ ਲਈ ਪਹਿਲਾ ਸਟੈਪ ਕੀ ਹੈ ਕਿ ਅਸੀਂ ਆਪਣਾ ਗੋਲ ਫਿਕਸ ਕਰਦੇ ਹਾਂ। ਜਦੋਂ ਅਸੀਂ ਗੋਲ ਫਿਕਸ ਕਰਦੇ ਹਾਂ ਕਿ ਮੈਂ ਪਲੇਅਰ ਬਣਨਾ ਹੈ, ਮੈਂ IT ਦਾ ਕਾਈ ਬਣਨਾ, ਮੈਂ ਪ੍ਰੋਫੈਸਰ ਬਣਨਾ, ਮੈਂ ਵਕੀਲ ਬਣਨਾ, ਮੈਂ ਡਾਕਟਰ ਬਣਨਾ, ਉਹ ਸਾਡਾ ਗੋਲ ਫਿਕਸ ਹੋ ਗਿਆ। ਐਸੇ ਤਰ੍ਹਾਂ ਜਦੋਂ ਸਾਡਾ ਗੋਲ ਫਿਕਸ ਹੁੰਦਾ ਕਿ ਮੈਂ ਤਾਂ ਜੀ ਰੱਬ ਨਾਲ ਮਿਲਾਪ ਕਰਨਾ, ਮੈਂ ਤਾਂ ਖੁਸ਼ੀ ਪ੍ਰਾਪਤ ਕਰਨੀ ਹੈ ਅੰਦਰੋਂ, ਮੈਂ ਹਰ ਵਕਤ ਇੰਨਾ ਕੁਝ ਕਰਨ ਤੋਂ ਬਾਅਦ ਦੁਨੀਆ 'ਚ ਭੱਜ ਨੱਠ ਕਰ ਲਈ, ਫਿਰ ਵੀ ਮੈਨੂੰ ਦੁਖੀ ਨੇ, ਮੈਨੂੰ ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ। ਸੋ ਇਹਨਾਂ ਨੂੰ ਅਸੀਂ ਕਿਵੇਂ ਦੂਰ ਕਰਾਂਗੇ? ਉਹ ਫਿਰ ਰੂਹਾਨੀ ਆ। ਉਹਦੇ ਲਈ ਵੀ ਫਸਟ ਸਟੈਪ ਕੀ ਹੈ? ਤੁਹਾਨੂੰ ਗੋਲ ਕਰਨਾ ਪਊਗਾ ਫਿਕਸ। ਤੇ ਉਹਨੂੰ ਜਦੋਂ ਅਸੀਂ ਗੋਲ ਨੂੰ ਫਿਕਸ ਕਰ ਲੈਂਦੇ ਹਾਂ ਤੇ ਫਿਰ ਅਸੀਂ ਆਪਣਾ ਮਾਈਂਡ ਬਣਾਉਣੇ ਆ ਤੇ ਉਸ ਨੂੰ ਗੋਲ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਫਿਰ ਸੋਚਦੇ ਹਾਂ ਵੀ ਕੀ ਕੀਤਾ ਜਾਵੇ। ਪਹਿਲਾ ਗੋਲ ਹੈ, ਫਿਰ ਉਹਦੀ ਆਉਂਦੀ ਹੈ ਪਲੈਨਿੰਗ। ਫਿਰ ਪਲੈਨਿੰਗ ਹੈ ਕਿ ਜੇ ਅਸੀਂ ਡਾਕਟਰ ਬਣਨਾ ਤਾਂ ਕੀ ਪਲੈਨਿੰਗ ਹੈ, ਕਿਹੜੇ ਸਕੂਲ 'ਚ ਐਡਮਿਸ਼ਨ ਲੈਣੀ ਹੈ, ਕਿਵੇਂ ਕਰਾਂਗੇ, ਕਿਸ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੈ। ਜੇ IT ਦੇ ਨੇ ਕਿਹੜੇ ਕਾਲਜ, ਸਕੂਲ, ਯੂਨੀਵਰਸਿਟੀ ਵਿੱਚ ਜਾਵਾਂਗੇ। ਜੇ ਸਪੋਰਟਸ ਦੇ ਵਿੱਚ ਹੈ ਤਾਂ ਜਿਹੜੀ ਸਾਡੀ ਪਟਿਆਲੇ NSI ਜਾਂ NIS ਸਮਥਿੰਗ, ਨੈਸ਼ਨਲ ਸਪੋਰਟਸ ਆਫ ਇੰਸਟੀਟਿਊਸ਼ਨ ਸਮਥਿੰਗ ਲਾਈਕ ਦਿਸ, ਪਟਿਆਲੇ ਦੇ ਵਿੱਚ ਐਡਮਿਸ਼ਨ ਲੈਣੀ ਹੈ, ਦਿੱਲੀ 'ਚ ਲੈਣੀ ਹੈ, ਚੰਡੀਗੜ੍ਹ 'ਚ ਲੈਣੀ ਹੈ, ਕਿਸੇ ਕੋਚ ਤੋਂ ਗਾਈਡ ਲੈਣਾ। ਜੇ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ ਤਾਂ ਬਾਹਰ ਅਸੀਂ ਕਿਵੇਂ ਜਾਵਾਂਗੇ? ਸੋ ਸਾਨੂੰ ਪਲਾਨ ਬਣਾਉਣੀ ਪੈਂਦੀ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤੀ ਦੁਨੀਆ ਇੰਡੀਆ ਦੀ ਜਿਹੜੇ ਬੱਚੇ ਨੇ ਉਹ ਬਾਹਰਲੇ ਕੰਟਰੀਜ਼ ਦੇ ਵਿੱਚ ਜਾਣਾ ਚਾਹੁੰਦੇ ਨੇ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਕੈਨੇਡਾ, ਚਾਹੇ ਉਹ ਆਸਟ੍ਰੇਲੀਆ, ਚਾਹੇ ਉਹ ਦੁਬਈ ਹੈ, ਚਾਹੇ ਉਹ ਇੰਗਲੈਂਡ ਹੈ। ਸੋ ਉਹ ਉੱਥੇ ਜਾਣਾ ਚਾਹੁੰਦੇ ਨੇ। ਹੁਣ ਲੋਕਾਂ ਦਾ ਦਿਲ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਿ ਜਿਹੜੇ ਵੀ ਇੰਡੀਅਨ ਬਾਹਰ ਗਏ ਨੇ ਉਹਨਾਂ ਦਾ ਸਟੈਂਡਰਡ ਥੋੜ੍ਹਾ ਜਿਹਾ ਉੱਚਾ, ਪੈਸੇ ਕਮਾ ਕੇ ਆਉਂਦੇ ਨੇ, ਵੱਡੀਆਂ ਕਾਰਾਂ ਦੇ ਵਿੱਚ ਆ ਕੇ ਘੁੰਮਦੇ ਨੇ, 2-4 ਲੱਖ ਰੁਪਏ ਦਾਨ ਵੀ ਕਰ ਜਾਂ, ਕੋਈ ਸਕੂਲ ਬਣਾਉਣ ਦਾ, ਵੱਡੀਆਂ ਕੋਠੀਆਂ ਪਾ ਲਈਆਂ। ਸੋ ਫਿਰ ਹਰੇਕ ਬੰਦੇ ਦਾ ਕਹਿੰਦਾ ਵੀ ਜੇ ਉਹ ਬੰਦਾ ਪਿੰਡ 'ਚੋਂ ਰਹਿ ਕੇ, ਇੱਕ ਛੋਟੇ ਸ਼ਹਿਰ 'ਚ ਰਹਿ ਕੇ, ਗਰੀਬੀ ਤੋਂ ਲੈ ਕੇ ਇੰਨਾ ਅਮੀਰ ਬਣ ਗਿਆ ਤਾਂ ਮੈਂ ਵੀ ਬਾਹਰ ਜਾਣਾ ਚਾਹੁੰਦਾ। ਸੋ ਉਹਨਾਂ ਦਾ ਸੁਪਨਾ ਹੁੰਦਾ ਅੱਜ ਕੱਲ੍ਹ ਬਹੁਤ ਇੰਡੀਅਨਸ ਦਾ, ਪਾਕਿਸਤਾਨੀਆਂ ਦਾ, ਫਿਲੀਪੀਨਸ ਦਾ, ਚਾਈਨੀਜ਼ ਦਾ, ਇਹਨਾਂ ਦਾ ਬੱਚਿਆਂ ਦਾ ਸੁਪਨਾ ਹੈ ਕਿ ਅਸੀਂ ਬਾਹਰ ਜਾ ਕੇ ਸੈੱਟ ਹੋਣੇ ਆ। ਸੋ ਉਹਦੇ ਲਈ ਸਾਨੂੰ ਫਿਰ ਪਲਾਨ ਬਣਾਉਣੀ ਪੈਂਦੀ ਹੈ। ਪਲਾਨ ਕੀ ਬਣਾਵਾਂਗੇ ਕਿ ਦੇਖੋ ਜੀ, ਜੇ ਅਸੀਂ ਬਾਹਰ ਜਾਣਾ ਹੈ ਕਿਸ ਬੇਸ ਤੇ ਜਾਵਾਂਗੇ? ਪਹਿਲੀ ਗੱਲ, ਕੀ ਅਸੀਂ ਮੈਰਿਜ ਬੇਸ ਤੇ ਵਿਆਹ ਕਰਾ ਕੇ ਜਾਵਾਂਗੇ, ਜਾਂ ਕੋਈ ਸਾਡਾ ਰਿਸ਼ਤੇਦਾਰ ਸਾਨੂੰ ਸਪਾਂਸਰ ਕਰੂਗਾ, ਜਾਂ ਅਸੀਂ ਬਿਜ਼ਨਸ ਗਰਾਊਂਡ ਤੇ ਜਾਵਾਂਗੇ, ਜਾਂ ਅਸੀਂ ਸਟੱਡੀ ਬੇਸ ਤੇ ਜਾਵਾਂਗੇ। ਚਲੋ ਮੰਨ ਲਓ ਆਪਾਂ ਸਟੱਡੀ ਬੇਸ ਤੇ ਜਾਣਾ ਹੈ।
फिर स्टडी बेस ते असीं ये देखांगे कि उस कंट्री दियां इमीग्रेशन दियां की रिक्वायरमेंट्स ने, वो लैंदे भी ने स्टडी बेस ते, एक नहीं लैंदे, जे लैंदे ने तो किहड़ियां यूनिवर्सिटी कॉलेज स्टडी बेस ते स्टूडेंट्स नूं, इंटरनेशनल स्टूडेंट्स नूं लै रहे ने, फिर उन्हां दी की रिक्वायरमेंट्स है, कदों एडमिशन होऊगी, डेट किहड़ियां ने, फीसां किन्नियां ने, ते उहदे लई आईलैट्स दे एग्जाम करने है नहीं करने। सो इस करके सानू जिहड़ी है इस तरह दी प्लैनस जी है जिथे भी जाता वो बनानी पैंदी है। जे बंदे ने IAS एग्जाम करना वो होंगे किन्ने सबजैक्ट ने, मोर देन 100 सबजैक्ट होंगे ने, कि मैं फिलासफी लैनी है, मैथ लैनी है, साइंस लैनी है, सबजैक्ट चुनने पैंदे ने। VHO एक्सपर्ट हाँ, इन्हां सबजैक्टां दे थ्रू मैं अपनी जिहड़ी IAS IPS दे UPSC दे एग्जाम क्लीयर करूँगा। सो वो सारियां प्लैनस बनाउणियां पैंदियां, किहड़ी अकैडमी जाके एडमिशन लूँ, ट्यूशन पढ़नी है, कुछ पढ़नी है, ताकि सानूं कामयाबी मिल सके। फिर जिहड़ी तीसरी गल हुंदी है, पहली हैगी गोल अपना फिक्स करना, दूजा फिर अपनी प्लान बनाउणी, स्कीमां बनाउणियां भी किवें पहुंचांगे, ते तीजी हैगी एडवाइस फ्रॉम द प्रोफैशनल पीपल, ਜਿਹੜੇ ਬੰਦੇ ਆਲਰੇਡੀ ਕਰ ਗਏ ਜਾਂ ਕੈਨੇਡਾ 'ਚ ਪਹੁੰਚ ਗਏ, ਅਮਰੀਕਾ 'ਚ ਪਹੁੰਚ ਗਏ, ਜਾਂ ਜਿਨ੍ਹਾਂ ਨੇ ਭੇਜੇ ਨੇ ਪੈਰਾਲੀਗਲ ਦੇ ਬੰਦੇ ਨੇ, ਜਾਂ ਜਿਨ੍ਹਾਂ ਨੂੰ ਉੱਥੇ ਇੰਡੀਆ ਦੇ ਵਿੱਚ ਕਹਿੰਦੇ ਨੇ ਵਕੀਲ ਨੇ, ਉਹ ਪੈਰਾਲੀਗਲ ਵਾਲੇ ਹੁੰਦੇ ਨੇ। ਸੋ ਉਹਨਾਂ ਦੀ ਐਡਵਾਈਸ ਲਓ ਕਿ ਭਾਈ ਸਾਹਿਬ ਅਸੀਂ ਕੈਨੇਡਾ ਜਾਣੇ ਆ ਜਾਂ ਅਮਰੀਕਾ ਜਾਣੇ ਜਾਂ ਕਿਸੇ ਕੰਟਰੀ ਜਾਣਾ ਚਾਹੁੰਦੇ, ਅਸੀਂ ਕਿਵੇਂ ਜਾ ਸਕਾਂਗੇ, ਕੀ ਕਿੰਨੇ ਪੈਸੇ ਖਰਚ ਹੋਣਗੇ, ਕਦੋਂ ਐਡਮਿਸ਼ਨ ਹੋਊਗੀ, ਕਿਹੜੇ ਕਿਹੜੇ ਐਗਜ਼ਾਮ ਕਲੀਅਰ ਕਰਨੇ, ਆਈਲੈਟਸ ਤੇ ਕਿਵੇਂ ਕਰਨੇ ਆ, ਹਾਂਜੀ ਕਿੱਥੇ ਅਸੀਂ ਐਡਮਿਸ਼ਨ ਲਈਏ, ਉਹ ਸਾਰੀ ਉਹਨਾਂ ਦੀ ਐਡਵਾਈਸ ਲੈ ਕੇ। ਫਿਰ ਮੈਂ ਇਹ ਵੀ ਕਹਿਣਾ ਕਦੇ ਵੀ ਇੱਕ ਬੰਦੇ ਦੀ ਐਡਵਾਈਸ ਨਾ ਲਓ, ਜਿਵੇਂ ਮੈਂ ਰੀਅਲ ਸਟੇਟ ਦੀ ਕਿਹਾ 2-3 ਬੰਦਿਆਂ ਦੀ ਲੈ ਲਓ, ਕਿਉਂਕਿ ਹਰ ਬੰਦੇ ਦਾ ਆਪਣੇ ਸੋਚਣ ਦਾ ਢੰਗ ਹੈ, ਹਰ ਬੰਦੇ ਦਾ ਮੂਡ ਹੁੰਦਾ। ਜਦੋਂ ਕਿਸੇ ਤੁਹਾਡੇ ਨਾਲ ਗੱਲ ਕਰਦੇ ਆਪਾਂ, ਇੱਕ ਵਾਰ ਪਹਿਲੀ ਗੱਲ ਬਰਨਾਲੇ ਤੋਂ ਬਾਅਦ ਚੜ੍ਹੇ ਜਾ ਕੇ ਚੰਡੀਗੜ੍ਹ ਇੱਕ ਬੰਦੇ ਨਾਲ ਔਖੇ ਸੌਖੇ ਹੋ ਕੇ ਪਹੁੰਚ ਕੇ ਗੱਲ ਲਈ, ਉਹਦੀ ਗੱਲ ਹੀ ਲੜ ਬਣ ਕੇ ਆ ਜਾਂਦੇ ਆ। ਹੋ ਸਕਦਾ ਉਹ ਸਾਨੂੰ ਉਸ ਵੇਲੇ ਮੂਡ 'ਚ ਚੰਗੀ ਗੱਲ ਕਰਦੇ, ਮਾੜੀ ਗੱਲ ਕਰਦੇ, ਕਈ ਗੱਲਾਂ ਹਾਈਡ ਕਰ ਜੇ, ਕਈ ਬੰਦਾ ਦੱਸ ਦੇ, ਇਹ ਸਾਰੀ ਹੈ ਤਾਂ ਲੱਕ ਦੀ ਗੱਲ। ਦੂਜੇ ਬੰਦੇ ਦੀ ਵੀ ਰਾਏ ਕਰ ਲਓ, ਥੋੜੇ ਪੈਸੇ ਐਕਸਟਰਾ ਲਾ ਜਾਣਗੇ, ਟਾਈਮ ਲਾ ਜਾਣਗੇ, ਫਿਰ ਤੁਹਾਨੂੰ ਜੋ 2-3 ਬੰਦਿਆਂ ਦੀਆਂ ਐਕਸਪਰਟ ਰਾਏ ਲੈਣੇ ਹੋ, ਫਿਰ ਤੁਸੀਂ ਕਿਸੇ ਨਾ ਕਿਸੇ ਸਿੱਟੇ ਤੇ ਪਹੁੰਚ ਜਾਂਦੇ ਹੋ। ਨਾਟ ਓਨਲੀ ਦੈਟ, ਜਿਹੜੇ ਐਕਸਪਰਟ ਰਾਏ ਵੀ ਦਿੰਦੇ ਨੇ ਨਾ, ਤੁਸੀਂ ਕੀ ਕਰਦੇ ਹੋ, ਬਾਹਲੀ ਦੁਨੀਆ ਕੀ ਕਰਦੀ ਹੈ, ਕੋਈ ਬੰਦਾ ਕੈਨੇਡਾ ਤੋਂ ਗਿਆ, ਬੰਦਾ ਕਰਦਾ ਬਿਜ਼ਨਸ, ਉਹਨੂੰ ਹੀ ਪੁੱਛੀ ਜਾਂਦੇ ਆ ਵੀ ਅਸੀਂ ਕੈਨੇਡਾ ਕਿਵੇਂ ਜਾਣਾ, ਉਹਨੂੰ ਜਿੰਨੀ ਮਾੜੀ ਮੋਟੀ ਰੇਡੀਓ ਤੋਂ TV ਤੋਂ ਸੁਣੀ ਉਹ ਗੱਲ ਦੱਸਦੇ ਨੇ, ਫਿਰ ਕਹਿੰਦੇ ਮੇਰਾ ਮਾਮਾ ਚਾਚਾ ਤਾਇਆ ਫੂਫਾ ਇਹ ਰਾਏ ਦੇ ਕੇ ਗਿਆ, ਉਹਨੂੰ ਕੀ ਵਿਚਾਰੇ ਨੂੰ ਪਤਾ। ਤੁਸੀਂ ਪ੍ਰੋਫੈਸ਼ਨਲ ਦੀ ਰਾਏ ਲਓ ਜਿਹੜਾ ਉਸ ਗੱਲ ਦੇ ਵਿੱਚ ਇਨਵੋਲਵ ਹੋ ਗਿਆ ਹੋਵੇ, ਜਾਂ ਜਿਨ੍ਹਾਂ ਨੇ ਆਪਣੇ ਬੱਚੇ ਸਪਾਂਸਰ ਕੀਤੇ ਹੋਣ, ਜਾਂ ਜਿਹੜੇ ਬੱਚੇ ਆਲਰੇਡੀ ਗਏ ਹੋਣ ਵੀ ਕਿਵੇਂ ਜਾਣਾ, ਸੋ ਉਹਨਾਂ ਦੀ ਰਾਏ ਲਓ। ਸੋ ਰਾਏ ਲੈਣ ਤੋਂ ਬਾਅਦ ਹੁਣ ਅੱਜ ਕੱਲ੍ਹ ਸਾਇੰਸ ਦਾ ਜ਼ਮਾਨਾ ਹੈ, ਬੜੀ ਦੁਨੀਆ ਫਾਸਟ ਹੋ ਗਈ, ਤੇ ਤੁਸੀਂ ਅੱਜ ਕੱਲ੍ਹ ਕੰਪਿਊਟਰ ਹਰੇਕ ਘਰ ਦੇ ਵਿੱਚ ਹੈ, ਤੁਸੀਂ ਕੰਪਿਊਟਰ ਤੇ ਜਾ ਕੇ ਨੈੱਟ ਤੇ ਜਾ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ। ਕੋਸ਼ਿਸ਼ ਕਰੋ, ਬਾਰ-ਬਾਰ ਕੋਸ਼ਿਸ਼ ਕਰੋ, ਫੋਨ ਲੈ ਲਓ, ਫੋਨ ਲੈ ਕੇ ਇੰਡੀਆ ਦਾ, ਕੈਨੇਡਾ ਦਾ ਜਾਂ ਆਸਟ੍ਰੇਲੀਆ ਦਾ ਟਾਈਮ ਦਾ ਫਰਕ ਦੇਖ ਲਓ, ਉਹਨਾਂ ਨੂੰ ਫੋਨ ਕਰੋ, 1 ਵਾਰ ਕਰੋ, 2 ਵਾਰ ਕਰੋ, 10 ਵਾਰ ਕਰੋ, ਤਾਂ ਕਿ ਤੁਹਾਨੂੰ ਫਰਮ ਨੌਲੇਜ ਹੋ ਜੇ। ਸੋ ਇਸ ਕਰਕੇ ਤੀਸਰਾ ਜਿਹੜਾ ਪੁਆਇੰਟ ਹੈ ਐਡਵਾਈਸ ਫਰੋਮ ਦਾ ਪ੍ਰੋਫੈਸ਼ਨਲ। ਤੇ ਚੌਥੀ ਹੈਗੀ ਜਦੋਂ ਐਡਵਾਈਸ ਵੀ ਲੈ ਲਈ, ਗੋਲ ਵੀ ਮਿਥ ਲਿਆ, ਪਲਾਨ ਵੀ ਬਣਾ ਲਈ, ਆਪਣੀ ਸਕੀਮ ਵੀ ਬਣਾ ਲਈ ਵੀ ਕਿਵੇਂ ਕਿਵੇਂ ਕਰਾਂਗੇ, ਫਿਰ ਹੈਗਾ ਪ੍ਰੋਪਰ ਐਕਸ਼ਨ। ਸਿਰਫ ਹਵਾ 'ਚ ਹੀ ਨਾ ਗੱਲਾਂ ਕਰੋ, ਸਕੀਮਾਂ ਹੀ ਨਾ ਬਣਾਉਂਦੇ ਰਹੋ, ਬਲਕਿ ਉਹਨੂੰ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਵੀ ਕਰੋ। ਜੇਕਰ ਅਸੀਂ ਦੇਖੋ ਕੈਨੇਡਾ ਜਾਣਾ ਚਾਹੁੰਦੇ ਹਾਂ, ਤੇ ਪਹਿਲੀ ਸਭ ਤੋਂ ਗੱਲ ਹੁੰਦੀ ਹੈ ਸਟੂਡੈਂਟ ਵੀਜ਼ੇ ਦੇ ਲਈ ਕਿ ਆਈਲੈਟਸ ਦੇ ਸਾਨੂੰ ਐਗਜ਼ਾਮ ਕਲੀਅਰ ਕਰਨੇ ਪੈਣਗੇ। ਹੁਣ ਆਈਲੈਟਸ ਦੇ ਜੇ ਅਸੀਂ ਐਗਜ਼ਾਮ ਕਰਨੇ ਆ, ਉਹਦੇ ਵਿੱਚ ਮੇਨ ਗੱਲ ਹੈ ਵੀ ਸਾਨੂੰ ਇੰਗਲਿਸ਼ ਜਿਹੜੀ ਹੈਗੀ, ਅੰਗਰੇਜ਼ੀ ਜਿਹੜੀ ਆ ਉਹ ਪ੍ਰੋਪਰ ਬੋਲਣੀ ਆਉਂਦੀ ਹੋਵੇ, ਉਹਦੀ ਸਮਝ ਹੋਵੇ, ਉਹਦੀ ਗੱਲ ਨੂੰ ਲਿਖ ਪੜ੍ਹ ਸਕਦੇ ਹੋਈਏ। ਤੇ ਉਹਦੇ ਲਈ ਜੇ ਅਸੀਂ ਪ੍ਰੋਪਰ ਸਕੂਲ 'ਚ ਹੀ ਨਹੀਂ ਜਾਂਦੇ, ਜੇ ਗੌਰਮੈਂਟ ਹਾਈ ਸਕੂਲ ਬਰਨਾਲੇ ਦੇ ਵਿੱਚ ਹੀ ਦਾਖਲਾ ਲੈਣਾ, ਉੱਥੇ ਤਾਂ ਅੰਗਰੇਜ਼ੀ ਹੋਣੀ ਨਹੀਂ, ਫਿਰ ਸਾਡੀ ਇੰਟਰਵਿਊ ਅਸੀਂ ਕਲੀਅਰ ਨਹੀਂ ਹੁੰਦਾ। ਸੋ ਇਸ ਕਰਕੇ ਦੇਖੋ ਵੀ ਕਿਹੜੀਆਂ ਸਕੂਲ, ਕਿਹੜੇ ਕਾਲਜਿਸ ਜਿਹੜੇ ਆ, ਕਿਹੜੇ ਆਈਲੈਟਸ ਦੀ ਤਿਆਰੀ ਕਰਵਾਉਂਦੇ ਨੇ। ਤੁਸੀਂ ਆਪਣੇ ਪਿੰਡ ਨੂੰ ਛੱਡ ਕੇ ਅੱਜ ਬੱਚੇ ਪਿੰਡਾਂ ਦੇ ਤਾਂ ਕਰਕੇ ਬਾਹਰ ਆ ਗਏ ਕਿਉਂਕਿ ਉਹਨਾਂ ਦੇ ਮਾਂ-ਬਾਪ ਨੂੰ ਯਕੀਨ ਹੈ, ਜਿਹੜੇ ਸ਼ਹਿਰੀ ਹੈ ਨਾ ਉੱਥੇ ਫਸੇ ਰਹਿ ਜਾਂਦੇ ਨੇ, ਬਾਹਲੇ ਬੰਦੇ, ਸਾਰੇ ਤਾਂ ਨਹੀਂ, ਕਿਉਂਕਿ ਉਹ ਕਹਿੰਦੇ ਲੋੜ ਹੀ ਨਹੀਂ, ਉਹ ਹਾਸੀ ਮਜ਼ਾਕ 'ਚ ਗੱਲ ਟਾਲਣਾ, ਬਸ ਕੋਈ ਨਹੀਂ ਬੋਲ ਜਾਾਂਗੇ ਅੰਗਰੇਜ਼ੀ, ਐਂ ਨਹੀਂ ਬੋਲੀ ਜਾਂਦੀ ਅੰਗਰੇਜ਼ੀ ਤੋਂ ਇੰਟਰਵਿਊ ਨੂੰ ਸਮਝ ਨਹੀਂ ਆਉਂਦੀ, ਫਿਰ ਸਾਡੇ ਨੰਬਰ ਨਹੀਂ ਹੁੰਦੇ ਕਲੀਅਰ, ਤੇ ਕਿਉਂਕਿ ਆਈਲੈਟਸ 'ਚੋਂ ਨਹੀਂ ਕਲੀਅਰ ਹੁੰਦੇ ਤੇ ਨਾ ਹੀ ਇੰਟਰਵਿਊ ਤੇ ਫਿਰ ਸਾਨੂੰ ਕੋਈ ਬੁਲਾਉਂਦਾ। ਸੋ ਇਸ ਕਰਕੇ ਉਹਨੂੰ ਜਿਹੜਾ ਪ੍ਰੈਕਟੀਕਲ ਤਾਲਮੇਲ, ਪ੍ਰੈਕਟੀਕਲ ਕੀ ਹੈ ਵੀ ਮੈਨੂੰ ਜੇ ਪੈਸੇ ਕੱਲ੍ਹ ਨੂੰ ਐਡਮਿਸ਼ਨ ਨੂੰ ਮੇਰੇ ਕੋਲ ਪੈਸੇ ਹੈਗੇ, ਉੱਥੇ ਜਾ ਕੇ ਰਹੂੰ ਕਿੱਥੇ, ਯੂਨੀਵਰਸਿਟੀ ਵਿੱਚ ਕੀ ਪ੍ਰਬੰਧ ਹੈ, ਆਈਲੈਟਸ ਦੇ ਜੋ ਐਗਜ਼ਾਮ ਕਰੂੰਗਾ ਕਿਹੜੇ ਕਿਹੜੇ ਫਾਰਮ ਭਰਨੇ ਨੇ, ਕਿਵੇਂ ਅਪਲਾਈ ਕਰਨਾ, ਕਿਹੜੀਆਂ ਡੇਟਸ ਨੇ, ਇਹਨੂੰ ਫਿਰ ਪ੍ਰੈਕਟੀਕਲ ਜਿਹੜੀ ਹੈਗੀ ਉਹਨੂੰ ਜਾਮਾ ਪਹਿਨਾਓ ਤਾਂ ਸਾਨੂੰ ਸਕਸੈਸ ਮਿਲੂਗੀ। ਅਗਲਾ ਪੁਆਇੰਟ ਹੈਗਾ ਕੌਨਫੀਡੈਂਸ। ਫੇਥ ਵੀ ਹੋਣਾ ਚਾਹੀਦਾ। ਜਿੰਨਾ ਚਿਰ ਤੱਕ ਸਾਡਾ ਕੌਨਫੀਡੈਂਸ ਨਹੀਂ ਪੂਰਾ ਵੱਧਦਾ ਕਿ ਮੈਂ ਕਰ ਸਕਦਾ, ਅਵਸ਼ ਕਰ ਸਕਦਾ, ਕਿਉਂਕਿ ਮੇਰੇ ਅੰਦਰ ਇੱਕ ਉਹ ਤਾਕਤ ਹੈ ਜਿਹੜੀ ਸਾਰਿਆਂ ਦੇ ਅੰਦਰ ਬੈਠੀ ਹੈ, ਜਿਹਨੇ ਕੁੱਲ ਕਾਇਨਾਤ ਨੂੰ ਪੈਦਾ ਕੀਤਾ ਹੈ। ਜਦੋਂ ਮੇਰੇ ਅੰਦਰ ਉਹ ਤਾਕਤ ਹੈ, ਮੈਂ ਉਹਦਾ ਕੁੱਲ ਮਾਲਕ ਦਾ ਬੱਚਾ, ਤੇ ਫਿਰ ਮੈਨੂੰ ਡਰਨ ਦੀ ਕੀ ਲੋੜ ਹੈ। ਉਸ ਪ੍ਰਮਾਤਮਾ ਨੂੰ ਕੰਮਾਂ ਦੇ ਨਾਲ ਨਾਲ
ਉਸ ਨੂੰ ਹਮੇਸ਼ਾ ਯਾਦ ਰੱਖੋ। ਇਹ ਮੇਰੀ ਆਪਣਾ ਪ੍ਰੈਕਟੀਕਲ ਤਜਰਬਾ। ਜਿੰਨੀ ਮਰਜ਼ੀ ਮਿਹਨਤ ਕਰੋ, ਬਾਹਰਲੀ ਕਿਤਾਬਾਂ ਪੜ੍ਹੋ, ਇੱਧਰ ਉੱਧਰ ਜਾਓ, ਜਿੱਧਰ ਮਰਜ਼ੀ ਭੱਜੋ, ਪਰ ਮੈਂ ਇਹ ਕਹਿਣਾ ਕਿ ਰੋਜ਼ਾਨਾ ਸਵੇਰੇ ਉੱਠ ਕੇ, ਸ਼ਾਮ ਨੂੰ ਉੱਠ ਕੇ, ਦੁਪਹਿਰੇ ਉਸ ਕੁੱਲ ਮਾਲਕ ਪਰਮਾਤਮਾ ਵਾਹਿਗੁਰੂ ਅੱਲਾ ਨੂੰ ਜ਼ਰੂਰ ਯਾਦ ਕਰੋ। ਉਹਦੇ ਅੱਗੇ ਹੱਥ ਜੋੜ ਕੇ ਫਰਿਆਦ ਕਰੋ, ਅੰਦਰੋਂ ਫਾਰਮੈਲਿਟੀਆਂ ਕਰੋ, ਫਰਿਆਦ ਕਰੋ, ਉਹ ਰੋਵੋ ਬਹਿਸੋ ਕਿ ਸੱਚੇ ਪਾਤਸ਼ਾਹ, हे ਵਾਹਿਗੁਰੂ, हे ਪਰਮਾਤਮਾ, हे ਹਨੂਮਾਨ ਜੀ, हे ਰਾਮਚੰਦਰ ਜੀ, हे ਅੱਲਾ, हे ਮੁਹੰਮਦ ਸਾਹਿਬ, हे ਜੀਸਸ ਕ੍ਰਾइस्ट, ਮੇਰਾ ਤੇਰੇ ਤੋਂ ਬਿਨਾ ਹੋਰ ਕੋਈ ਨਹੀਂ। ਮੈਂ ਮਿਹਨਤ ਕਰ ਰਿਹਾ, ਪਰ ਮਿਹਨਤ ਦਾ ਫਲ ਵੀ ਤਾਂ ਹੀ ਪੱਲੇ ਪਊਗਾ ਜੇ ਤੇਰੀ ਰਹਿਮਤ ਹੋਊਗੀ। ਮੇਰੀਆਂ ਪਿਛਲੀਆਂ ਭੁੱਲਾਂ ਬਖਸ਼ ਦੇ, ਮੈਂ ਉੱਥੇ ਜਾਣ ਚਾਹਨਾ, ਤੇ ਇਸ ਕਰਕੇ ਤੁਸੀਂ ਮੇਰੀ ਮਦਦ ਕਰੋ। ਕਿਉਂਕਿ ਮਿਹਨਤ ਜਿੰਨੀ ਮਰਜ਼ੀ ਕਰ ਲਓ, ਜਿੰਨਾ ਚਿਰ ਤੱਕ ਰਹਿਮਤ ਨਾ ਹੋਵੇ ਤਾਂ ਉਹਨਾਂ ਚਿਰ ਤੱਕ ਅਸੀਂ ਕਦੇ ਵੀ ਸਕਸੈਸ ਨਹੀਂ ਹੋ ਸਕਦੇ। ਸਾਨੂੰ ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਜੇ ਮਤ ਕਹੋ खुदा से मेरी मुश्किलें बड़ी हैं तो मुश्किलों से कह दो मेरा खुदा बड़ा है। परमात्मा विच, वाहिगुरू दे विच भरोसा रखो, फिर कदे भी तुहानू कामयाबी तो कोई रोक ही नहीं सकता। विवेकानंद एक उच्च कोटि दे इंटलैक्चुअल फिलोसफर्स होए ने। 40 साल की उम्र च तां उन्हां दी डेथ हो गई सीगी। उन्हां ने बड़ी सुंदर लाइन कही है, कहंदे करेज इज लाइफ एंड फीयर इज डेथ। ਜਿਹੜਾ ਬੰਦਾ ਡਰੀ ਜਾਂਦਾ ਮੈਥੋਂ ਨਹੀਂ ਹੋਣਾ, ਮੈਥੋਂ ਨਹੀਂ ਹੋਣਾ, ਮੈਂ ਨਹੀਂ ਜਾ ਸਕਦਾ, ਮੈਨੂੰ ਤਾਂ ਉੱਥੇ ਪਤਾ ਨਹੀਂ ਲੱਗਦਾ ਗੋਰੇ ਕਿਵੇਂ ਬੋਲਣਗੇ, ਉਹ ਕਾਮਯਾਬ ਨਹੀਂ ਹੁੰਦਾ। ਹਮੇਸ਼ਾ ਹੌਸਲਾ ਰੱਖੋ ਵੀ ਕਿਉਂ ਨਹੀਂ ਸਕਦਾ, ਜੇ ਉਹ ਕਰ ਸਕਦਾ ਮੈਂ ਕਿਉਂ ਨਹੀਂ ਕਰ ਸਕਦਾ। ਸੋ ਨਾਲੇ ਪਰਮਾਤਮਾ ਮੇਰੇ ਨਾਲ ਹੈ। ਕੋਈ ਗੋਰੇ ਅਸਮਾਨ 'ਚ ਤਾਂ ਨਹੀਂ ਉਤਰੇ, ਕੈਨੇਡਾ 'ਚ ਕੋਈ ਇਹੋ ਜਿਹਾ ਨਹੀਂ ਵੀ ਅਸਮਾਨ 'ਚ ਬੈਠਦੀ ਹੈ, ਸਾਰੀ ਧਰਤੀ ਇੱਥੇ ਹੀ ਹੈ, ਤੇ ਮੈਂ ਜ਼ਰੂਰ ਕਰ ਸਕਦਾ। ਜਿੰਨਾ ਚਿਰ ਤੱਕ ਸਾਡੇ 'ਚ ਕੌਨਫੀਡੈਂਸ ਨਹੀਂ ਹੁੰਦਾ, ਉਹਨਾਂ ਚਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ। ਸ਼ੋਲੇ ਫਿਲਮ ਦਾ ਇੱਕ ਡਾਇਲੌਗ ਨਹੀਂ, ਜੋ ਡਰ ਗਿਆ, ਗੱਬਰ ਸਿੰਘ ਕਹਿੰਦਾ ਜੋ ਡਰ ਗਿਆ ਸੋ ਮਰ ਗਿਆ, ਡਰਨ ਦੀ ਲੋੜ ਨਹੀਂ। क्योंकि मैं तो कहना मेक yourself so bold that at the time of your destiny God will himself will ask you what you wish। खुदी को कर बुलंद इतना कि हर तकदीर से पहले खुदा बंदे से खुद पूछे बता तेरी रजा क्या है। सो सानू अपने आप दे विच कॉन्फिडेंस नाल काम करना चाहिए। ईमानदारी ते पूरी लगन नाल असी मेहनत जदों असी करदे हां ਤਾਂ ਪਰਮਾਤਮਾ ਜ਼ਰੂਰ ਫਲ ਦੇਵੇਗਾ। ਸਾਡਾ ਕੰਮ ਹੈ ਇਮਾਨਦਾਰੀ ਨਾਲ ਮਿਹਨਤ ਕਰਨਾ ਤੇ ਫਲ ਦੇਣਾ ਪਰਮਾਤਮਾ ਨੇ, ਉਹ ਫਲ ਜ਼ਰੂਰ ਦੇਊਗਾ। ਜਿਵੇਂ ਕਿ ਮਾਲੀ ਦਾ ਕੰਮ ਫਲ ਫੁੱਲ ਲਾਉਣਾ, ਮਾਲੀ ਦਾ ਕੰਮ ਪੌਦੇ ਲਾਉਣਾ, ਭਰ ਮਸ਼ਕਾਂ ਪਾਵੇ, ਰੱਬ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਤੇ ਭਾਵੇਂ ਨਾ ਲਾਵੇ। ਫਿਰ ਪਰਮਾਤਮਾ ਦੇ ਛੱਡ ਦਿਓ, ਫਿਰ ਆਪਣੀ ਡੈਸਟਨੀ ਤੇ ਛੱਡ ਦਿਓ, ਪਰ ਪਹਿਲਾਂ ਤੁਸੀਂ ਆਪਣੀ ਇਮਾਨਦਾਰੀ ਨਾਲ ਕੰਮ ਕਰੋ, ਮਿਹਨਤ ਕਰੋ, ਉਹਦੇ ਵਿੱਚ ਵਿਸ਼ਵਾਸ ਕਰੋ, ਉਹਦੇ ਪੂਜਾ ਪਾਠ ਕਰੋ। ਫਿਰ ਮੇਰੇ ਖਿਆਲ ਕੋਈ ਵੀ ਜਿਹਾ ਕਾਰਨ ਨਹੀਂ ਹੈ ਕਿ ਤੁਹਾਡੀ ਜਿਹੜੀ ਹੈਗੀ ਸਕਸੈਸ ਨਾ ਹੋਵੇ। ਦਿਨ ਦੀ ਸ਼ੁਰੂਆਤ ਮੈਂ ਤਾਂ ਇਹ ਕਹਿੰਦਾ ਹਮੇਸ਼ਾ ਹਰ ਰੋਜ਼ ਸਵੇਰੇ ਉੱਠ ਕੇ ਉਹਦੀ ਯਾਦ ਵਿੱਚ ਬੈਠੋ, ਉਹਦਾ ਪਾਠ ਕਰੋ। ਜਦੋਂ ਹਰ ਦਿਨ ਦੀ ਸ਼ੁਰੂਆਤ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਦੇ ਆ ਨਾ, ਤਾਂ ਫਿਰ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋ ਸਕਦੀ। ਅੰਮ੍ਰਿਤ ਵੇਲੇ ਜੋ ਵੀ ਜਾਗੇ ਭਾਗ ਜਾਗਦੇ ਉਸ ਤੇ। ਮੈਂ ਤੁਹਾਨੂੰ ਪ੍ਰੈਕਟੀਕਲ ਤਜਰਬਾ ਦੱਸ ਰਿਹਾ। ਜਿਹੜਾ ਬੰਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ, ਇਹ ਨਹੀਂ ਸੂਟਾ ਮਾਰਨਾ, दारू ਪੀਣੀ ਹੈ, ਟੀਵੀ ਲਾਉਣਾ, ਰੇਡੀਓ ਲਾਉਣਾ, ਅਖਬਾਰ ਪੜ੍ਹਨੇ ਆ, ਅੱਜ ਕੱਲ੍ਹ ਆ ਫੋਨਾਂ ਦਾ ਸਿਆਪਾ, ਇਹਨੂੰ ਦੇਖਣਾ। ਉਹਦੀ ਥਾਂ ਤੇ ਤੁਸੀਂ 2 4 5 ਮਿੰਟ ਪ੍ਰਾਇਓਰਟੀ ਜਿਹੜੀ ਆ ਪਰਮਾਤਮਾ ਦੇ ਨਾਮ ਦੀ ਦਿਓ। ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚਮਤਕਾਰ ਹੁੰਦੇ ਨੇ। ਦੇਖ ਲਓ, ਜਿਸ ਤਰ੍ਹਾਂ ਅਸੀਂ ਦੁਨੀਆ ਦੇ ਅੰਦਰ ਕੁਝ ਨਾ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ ਨਾ, ਉਸੇ ਤਰ੍ਹਾਂ ਦੁਨੀਆ ਦਾ ਹਰ ਜੀਵ ਹਮੇਸ਼ਾ ਚਾਹੁੰਦਾ ਕਿ ਉਹਨੂੰ ਖੁਸ਼ੀ ਮਿਲੇ, ਕਦੇ ਦੁੱਖ ਨਾ ਹੋਣ। ਸੋ ਖੁਸ਼ੀ ਪ੍ਰਾਪਤ ਕਰਨ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਚਾਹੀਦਾ ਕਿ ਖੁਸ਼ੀ ਹੈ ਕਿੱਥੇ। ਕਬੀਰ ਸਾਹਿਬ ਉੱਚ ਕੋਟੀ ਦੇ ਮਹਾਤਮਾ ਹੋਏ ਨੇ, ਸੰਤ ਹੋਏ ਨੇ, ਉਹਨਾਂ ਨੇ ਕਿੰਨੀ ਸੁੰਦਰ ਲਾਈਨ ਕਹੀ ਹੈ ਕਿ ਵਸਤੂ ਕਹੀਂ ढूंढे कहीं किब्बे दावे हाथ, कहो कबीर तब पाइए जब भेदी लीजिए साथ, भेदी लिया साथ का दीन वस्त लिखाए, कोट जन्म का पंध था पल में पहुंचा जाए। कि खुशी तो किते होर है, लभदे किते असीं होर आ। क्यों? देख लो असीं खुशी नूं कित्थों लभदे हां? जंगलां च जाने आ, पहाड़ां च जाने आ, ਸਰੋਵਰਾਂ जाने आ, धार्मिक स्थानां ते जाने आ, पूजा करदे आ, व्रत रखदे आ, धार्मिक पुस्तकां पढ़ी जाने आ, पर सानू कदे भी इन्हां दे नाल परमानेंट खुशी नहीं मिलती। हाँ, टैंपरेरी खुशी मिल जाती है। क्यों भटकता फिर रहा तू ऐ तलाशे यार में, रास्ता शह रग में है दिलबर पे जाने के लिए। कि असीं अपने परमात्मा नूं इधर उधर भटकदे फिरदे हां, लभण दी कोशिश करदे हां, जदों कि परमात्मा साडे अंदर ही बैठा है। ये तन रब सच्चे दा हुजरा
ਵਿੱਚ ਪਾ ਫਕੀਰਾਂ ਚਾਤੀ ਹੋ। ਜਿੰਨਾ ਚਿਰ when you go within, when you open your third eye, if the eye be single, the whole body shall be full of light. Jesus Christ ਨੇ ਬਾਈਬਲ ਦੇ ਅੰਦਰ ਕਿਹਾ ਸੀਗਾ। ਆਪਣੇ ਅੰਦਰ ਵੜੋ। ਹਰਿਮੰਦਰ ਇਹ ਸਰੀਰ ਹੈ, ਉਹ ਨਹੀਂ ਇਹ। this body is the temple of living God. इस गुफा में अखुट भंडारा, तिस विच बसै हर अलख अपारा। जिहड़ा परमात्मा है ना, ये साडे शरीर दे विच ही है। पलटू ने एक यूपी दे अंदर रीसेंट बड़े परफेक्ट मास्टर होए ने, उन्होंने कहा सी दैट इन द इनवर्टेड बैल, उल्टा खूह जिहड़ा हुंदा है, जिवें साडा सिर है, इहदा सिर उपरों बंद है, थल्लों खुल्ला है, इसी तरह जिहड़ा खूह एक्चुअली हुंदा है वो इंज हुंदा है, ते इह आई है। इन द इनवर्टेड बैल ए लैंप इज शाइनिंग and that lamp doesn't need any wick or oil, moreover it burns, keeps burning। कि ਜਿਹੜਾ ਸਾਡੇ ਇੱਥੇ ਹੈ ਨਾ, ਇੱਥੇ ਇੱਕ ਲੈਂਪ ਜਗਦਾ, ਜੋਤ ਜਗਦੀ ਹੈ, ਜਿਹਦੇ ਵਿੱਚ ਨਾ ਸਾਨੂੰ ਕਿਸੇ ਤੇਲ ਪਾਉਣ ਦੀ ਲੋੜ ਹੈ, ਨਾ ਬੱਤੀ ਪਾਉਣ ਦੀ ਲੋੜ ਹੈ, ਤੇ ਇਹ ਹਮੇਸ਼ਾ ਤੋਂ ਜਗਦੀ ਰਹਿੰਦੀ ਹੈ। ਜਿੰਨੀਆਂ ਵੀ ਆਪਾਂ ਜੋਤਾਂ ਬਾਹਰ ਜਗਾਉਣੇ ਆ ਨਾ, ਕੈਂਡਲ ਜਗਾਉਣੇ ਆ, ਉਹ ਸਾਨੂੰ ਸੰਤਾਂ ਨੇ, पूर्ण मास्टर्स ने, सतगुरां ने समझाया सीगा। जदों उन्होंने अंदर जोत के दर्शन किए, वैन दे सी द डिवाइन लाइट एंड डिवाइन एंड लिसन टू द डिवाइन मेलोडी, उन्होंने सानू समझाया सी भी इस तरह की जोत है, पर यह जोत टैंपरेरी है, सानू वो अंदर जोत प्राप्त करनी पऊगी। सो इस करके जिमें कहा ना, ज्यों तिल में तेल है, चकमक में आग, तेरा प्रीतम तुझ में जाग सके तो जाग। जिमें तिलों के अंदर तेल हुंदा है, ਲੱਕੜ ਦੇ ਅੰਦਰ ਅੱਗ ਹੁੰਦੀ ਹੈ, ਉਸੇ ਤਰ੍ਹਾਂ ਹੀ ਜਿਹੜਾ ਪਰਮਾਤਮਾ ਉਹ ਸਾਡੇ ਅੰਦਰ ਹੈ। ਜੇ ਲੱਭਣਾ ਤਾਂ ਸਾਨੂੰ ਅੰਦਰ ਵੜਨਾ ਪਊਗਾ। ਜਿਸਨੇ ਕੀਆ ਯੁੱਧ ਮਨ ਕੇ ਵਿਰੁੱਧ, ਵਹੀ ਬਣ ਗਿਆ ਮਹਾਤਮਾ ਬੁੱਧ। ਆਪਣੇ ਅੰਦਰ ਮਨ ਨੂੰ ਕੰਟਰੋਲ ਕਰਨਾ, ਮਨ ਜੀਤੇ ਜਗ ਜੀਤ। ਜਿੰਨਾ ਚਿਰ ਤੱਕ ਅਸੀਂ ਆਪਣੇ ਮਨ ਨੂੰ ਜਿੱਤਦੇ ਨਹੀਂ, ਜਿੱਤਾਂਗੇ ਕਿਵੇਂ ਕਿ ਬਾਹਰ ਨਹੀਂ। ਯੂ ਹੈਵ ਟੂ ਡਿਟੈਚ ਯੂਰਸੈਲਫ ਐਂਡ ਅਟੈਚ ਵਿਦਿਨ। ਜਿਵੇਂ ਕਿ ਉਹ ਬੁੱਲੇ ਸ਼ਾਹ ਨੂੰ ਕਿਹਾ ਸੀ ਕਿ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਉਧਰੋਂ ਲਾਉਣਾ। ਜਿੰਨਾ ਚਿਰ ਤੱਕ ਅਸੀਂ ਦੁਨੀਆ ਦੀਆਂ ਲੱਜਤਾਂ ਦੇ ਵਿੱਚੋਂ ਆਪਣਾ ਜਿਹੜੀ ਡਿਟੈਚ ਨਹੀਂ ਹੁੰਦੇ, ਡਿਟੈਚ ਆਪਣੇ ਆਪ ਨਹੀਂ ਹੋ ਸਕਦੇ, ਪਹਿਲਾਂ ਸਾਨੂੰ ਅਟੈਚ ਹੋਣਾ ਪਊਗਾ। ਜਦੋਂ ਅਸੀਂ ਪੂਜਾ ਪਾਠ ਭਜਨ ਸਿਮਰਨ ਕਰਦੇ ਹਾਂ, ਉਧਰ ਸਾਨੂੰ ਆਨੰਦ ਆਉਣਾ ਲਾ ਸ਼ੁਰੂ ਹੋ ਜਾਂਦਾ ਤੇ ਅਸੀਂ ਬਾਹਰਲੀਆਂ ਜਿਹੜੀਆਂ ਸਵਾਦ ਨੇ ਉਹਨਾਂ ਨੂੰ ਛੱਡਣਾ ਸ਼ੁਰੂ ਕਰ ਦਿੰਦੇ ਹਾਂ। ਦੇਖ ਲਓ, ਬਾਹਰਲੀਆਂ ਚੀਜ਼ਾਂ ਦਾ ਸਾਨੂੰ ਬੜਾ ਫਿਕਰ ਹੈ। ਸਹਿਜੋ ਬਾਈ ਇੱਕ ਸੰਤ ਹੋਏ ਨੇ, ਉਹਨਾਂ ਨੇ ਕਿਹਾ ਸਹਿਜੋ ਖਰਚੇ ਧਨ ਤੋਂ, मनी पैसे, सहजो खर्चे धन तो करे हिसाब मन माही। जे पैसे खर्चते ना, शाम को आके हिसाब ला देना, मेरी जेब दे 5000 सीगा, इन्ना दर्जी ने दिता, इन्ने हलवाई ने दिते, इन्ने उत्थे दिते, पूरे जिन्ना चਿਰ हिसाब ਤਾਂ मिलदा नहीं ना, सानू चैन नहीं आउंदी। सहजो कहंदी सहजो खर्चे धन तो करे हिसाब मन माही। कल्ले कल्ली चीज दा पैनी दा असीं हिसाब करदे हां। समा अमोलक जात है, उसकी चिंता नहीं। ਜਿਹੜੇ ਸਾਡੇ ਸਾਹ ਫਟਾਫਟ ਨਿਕਲੀ ਜਾ ਰਹੇ ਨੇ, ਇੱਕ ਦਿਨ ਇਹ ਖਤਮ ਹੋ ਜਾਣਗੇ, ਉਹਦੀ ਅਸੀਂ ਪਰਵਾਹ ਨਹੀਂ ਕਰਦੇ, ਪੈਸਿਆਂ ਦੀ ਪਰਵਾਹ ਕਰਦੇ ਆ ਜਿਹੜੇ ਕਿ ਇੱਥੇ ਹੀ ਰਹਿ ਜਾਂਦੇ ਨੇ। ਇਸ ਕਰਕੇ ਸਾਨੂੰ ਜ਼ਿੰਦਗੀ ਦੀ ਇੰਪੋਰਟੈਂਸ ਸਮਝਣ ਦੀ ਲੋੜ ਹੈ। 184 ਜੂਨ ਸਵਾਈ ਮਾਨਸ ਕੋ ਪ੍ਰਭੂ ਦੀ ਬੜਾਈ, ਇਸ ਪੌੜੀ ਤੇ ਜੋ ਨਰ ਚੁਕੇ ਸੋ ਆਏ ਜਾਏ ਦੁੱਖ ਪਾਇੰਦਾ। ਇਹ ਲੱਖਾਂ ਜੀਆ ਜੂਨਾਂ ਤੋਂ ਬਾਅਦ ਸਾਨੂੰ ਇਹ ਮਨੁੱਖੀ ਜਨਮ ਹੈ। ਦੈਟ ਇਜ਼ ਵਾਈ ਇਟ ਇਜ਼ ਕਾਲਡ ਟੌਪ ਆਫ ਦ ਕ੍ਰੀਏਸ਼ਨ। ਨਰ ਨਰੈਣੀ ਦੇ ਕਿਹਾ ਜਾਂਦਾ ਹੈ। ਤੇ ਜੇ ਹੁਣ ਵੀ ਅਸੀਂ ਉਹੀ ਚੁਗਲੀਆਂ, ਨਿੰਦਿਆ ਚੁਗਲੀ, ਹੇਰਾ ਫੇਰੀ, ਪੈਸਿਆਂ ਦੇ ਮਗਰ ਭੱਜ ਕੇ, ਲੜਾਈ ਝਗੜਾ, ਨਫ਼ਰਤ ਦੇ ਵਿੱਚ ਭੱਜ ਕੇ ਜ਼ਿੰਦਗੀ ਬਰਬਾਦ ਕੀਤੀ, ਪਤਾ ਨਹੀਂ ਕਿਹੜੀ ਨਾਲੀ ਦੇ ਅਸੀਂ ਕੀੜੇ ਫੇਰ ਬਣ ਜਾਂਦੇ। ਸੋ ਇਸ ਕਰਕੇ ਖਿਆਲ ਰੱਖੋ ਕਿ ਮਾਨਸ ਜਨਮ ਦੁਰਲੰਭ ਹੈ। ਇਟਸ ਅ ਵੈਰੀ ਪ੍ਰੈਸ਼ੀਅਸ ਲਾਈਫ। ਹੋਤ ਨਾ ਬਾਰੰਬਾਰ। ਇਟਸ ਨਾਟ ਕਮਿੰਗ ਅਗੇਨ ਐਂਡ ਅਗੇਨ। ਯੂ ਕਾਂਟ ਟੇਕ ਦ ਵਰਥ of human life again and again। ਜਿਉਂ ਬਨ ਫਲ ਪੱਕ ਪੋਈ ਗਰੇ, ਬਹੁਰ ਨਾ ਲਾਗੇ ਡਾਲ। ਜਿਸ ਤਰ੍ਹਾਂ ਇੱਕ ਫਲ ਦੇ, ਇੱਕ ਟਰੀ ਦੇ ਉੱਤੋਂ ਫਲ ਪੱਕ ਕੇ ਥੱਲੇ ਡਿੱਗ ਪੈਂਦਾ ਨਾ, ਅੰਬ ਡਿੱਗ ਪਏ, ਸੂਈ ਲੈ ਲਓ, ਧਾਗਾ ਲੈ ਲਓ, ਜਿੰਨੀ ਮਰਜ਼ੀ ਗਲੂ ਲਾ ਲਓ, ਉਹ ਜੁੜ ਨਹੀਂ ਸਕਦਾ। ਇਸੇ ਤਰ੍ਹਾਂ ਜਿਹੜਾ ਸਾਡਾ ਜਨਮ ਹੈ ਨਾ, ਇਹ ਬੜਾ ਪ੍ਰੈਸ਼ੀਅਸ ਹੈ। ਇਹ ਇੱਕ ਵਾਰੀ ਹਵਾ ਫੂਕ ਜੀ ਨਿਕਲ ਗਈ ਨਾ, ਜਾਂ ਤਾਂ ਅੱਗ ਦੇ ਸਪੁਰਦ ਕਰ ਦੇਣਗੇ ਜਾਂ ਮਿੱਟੀ 'ਚ ਦਬਾ ਦੇਣਗੇ, ਇੰਨੀ ਕੁ ਬੋਡੀ ਬਣ ਜੂ। ਜਿਹੜੇ ਅਸੀਂ ਟੱਪੂ ਕਰਦੇ ਫਿਰਦੇ ਹਾਂ ਸਾਰਾ ਦਿਨ ਦੁਨੀਆ ਦੇ ਮਗਰ, ਇਹਨੇ ਸਾਡਾ ਕੁਛ ਨਹੀਂ ਬਣਨਾ। ਸੋ ਇਸ ਕਰਕੇ ਆਪਣੀ ਜ਼ਿੰਦਗੀ ਦਾ ਜਿਹੜਾ ਪਰਪਸ ਹੈ ਨਾ, ਉਸ ਨੂੰ ਜਿਹੜੀ ਹੈਗੀ ਉਸ ਨੂੰ ਸਮਝਣ ਦੀ ਲੋੜ ਹੈ। ਕੰਟੈਂਟਮੈਂਟ ਦੀ ਲੋੜ ਹੈ। ਹਰ ਵਕਤ ਪੈਸੇ ਦੇ ਮਗਰ ਨਾ ਭੱਜੇ ਰਹੋ, ਹੇਰਾ ਫੇਰੀਆਂ ਕਰ ਕਰਕੇ। ਸਗੋਂ ਕੁਛ ਆਪਣਾ ਵੀ ਬਣਾਉਣ ਦੀ ਕੋਸ਼ਿਸ਼ ਕਰੋ। ਜਿਹੜਾ ਨੈਕਸਟ ਟੌਪਿਕ ਹੈਗਾ, ਨੈਕਸਟ ਪੁਆਇੰਟ ਹੈਗਾ, ਨੈਵਰ ਗਿਵ ਅਪ, ਟਰਾਈ ਅਗੇਨ। ਕਦੇ ਵੀ ਛੱਡੋ ਨਾ। 2 बार 4 बार ਮਿਹਨਤ ਕਰਕੇ, ਜਿਵੇਂ ਕਿ ਕੋਸ਼ਿਸ਼ ਕਰਨੇ ਵਾਲੋਂ ਕੀ ਕभी ਹਾਰ ਨਹੀਂ ਹੋਤੀ। ਸੋ ਕਿੰਗ ਬਰੂਸ ਐਂਡ ਦਾ ਸਪਾਈਡਰ ਜਦੋਂ ਅਸੀਂ 10ਵੀਂ 'ਚ ਪੜ੍ਹਦੇ ਸੀਗੇ
ਤੇ ਉਦੋਂ ਸਾਡੀ ਇੱਕ ਪੋਇਮ ਹੁੰਦੀ ਸੀ ਕਿੰਗ ਬਰੂਸ ਐਂਡ ਦੀ ਸਪਾਈਡਰ। ਉਹਦਾ ਮੇਨ ਜਿਹੜਾ ਪਰਪਸ ਇਹ ਸੀਗਾ ਕਿ ਬਰੂਸ ਉੱਥੋਂ ਡਰਦਾ ਮਾਰਾ ਭੱਜ ਕੇ ਜੰਗਲਾਂ 'ਚ ਲੁਕ ਗਿਆ ਤੇ ਉਹਨੇ ਦੇਖਿਆ ਵੀ ਇੱਕ ਜਿਹੜੀ ਮੱਕੜੀ ਹੈ, ਸਪਾਈਡਰ ਹੈ, ਉਹ ਬਾਰ-ਬਾਰ ਉੱਪਰ ਜਾਣਾ ਚਾਹੁੰਦੀ ਹੈ, ਨਹੀਂ ਉਹ ਥੱਲੇ ਡਿੱਗ ਪੈਂਦੀ ਹੈ, ਫੇਰ ਜਾਂਦੀ ਹੈ। ਉੱਥੋਂ ਉਹਨੂੰ ਟੀਚਿੰਗ ਮਿਲੀ ਵੀ ਜੇ ਮੱਕੜੀ ਇੱਕ ਛੋਟਾ ਜਿਹਾ ਜਾਨਵਰ, ਇੱਕ ਛੋਟਾ ਜਿਹਾ ਕੀੜਾ ਬਾਰ-ਬਾਰ ਟਰਾਈ ਕਰੀ ਜਾਂਦਾ ਜਿੰਨਾ ਚਿਰ ਉੱਪਰ ਨਹੀਂ ਜਾਂਦਾ, ਤਾਂ ਮੈਂ ਵੀ ਕਿਉਂ ਭੱਜ ਕੇ ਉੱਥੋਂ ਫੌਜਾਂ ਤੋਂ ਭੱਜ ਕੇ ਇੱਥੇ ਜੰਗਲ 'ਚ ਲੁਕਿਆ ਫਿਰਦਾ। ਉਹਨੇ ਫੌਜ ਇਕੱਠੀ ਕੀਤੀ ਤੇ ਅਖੀਰ ਦੇ ਵਿੱਚ ਉਹਨੇ ਯੁੱਧ ਜਿੱਤ ਲਿਆ ਸੀ। ਹੁਣ ਦੇਖ ਲਓ ਕਈ ਵਾਰ ਸਾਡੇ ਕੈਨੇਡਾ ਦੇ ਵਿੱਚ ਬਲ ਗੋਸਲ ਨੇ, ਮੈਂ ਪਰਸਨਲੀ ਤਾਂ ਬਾਹਲਾ ਨਹੀਂ ਜਾਣਦਾ ਉਹਨਾਂ ਨੂੰ, ਇਹ ਹਰ ਇਲੈਕਸ਼ਨ 'ਚ ਲੜਦੇ ਸੀ, ਹਾਰ ਜਾਂਦੇ, ਕਦੇ MP ਦਾ ਲੜਿਆ, ਕਦੇ MPP ਦਾ ਲੜਿਆ, ਕਦੇ ਮੇਅਰ ਦਾ ਲੜਿਆ, ਕਦੇ ਕਿਸ ਦਾ ਲੜਿਆ, ਕਦੇ ਕਿਸ ਦਾ ਲੜਿਆ, ਪਰ ਹੌਸਲਾ ਨਹੀਂ ਛੱਡਿਆ। ਅਖੀਰ ਦੇ ਵਿੱਚ ਇੱਕ ਵਾਰੀ ਜਿੱਤ ਗਏ, ਪਹਿਲੀ ਵਾਰੀ ਜਿੱਤੇ, ਪਹਿਲੀ ਵਾਰੀ ਸਪੋਰਟਸ ਮਿਨਿਸਟਰ ਬਣ ਗਏ। ਸੋ ਇਸ ਕਰਕੇ ਕਦੇ ਵੀ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ। ਕਈ ਬੰਦੇ ਨੇ IAS IPS ਬਹੁਤ ਵਾਰੀ ਟਰਾਈਜ਼ ਕਰਦੇ ਨੇ ਤੇ ਕਦੇ ਨਾ ਕਦੇ ਉਹਨਾਂ ਨੂੰ ਫਲ ਲੱਗ ਵੀ ਜਾਂਦੇ ਨੇ, ਪਰ ਟਰਾਈ ਨਹੀਂ ਛੱਡਣੀ ਚਾਹੀਦੀ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਦੇਖ ਲਓ ਜਾਂ ਅਮਰੀਕਾ ਦੇ ਵਿੱਚ ਦੇਖ ਲਓ, ਬਹੁਤੇ ਬੰਦੇ ਡਾਕਟਰ ਬਣਨਾ ਚਾਹੁੰਦੇ ਨੇ ਜਿਹੜੇ ਕਿ ਮੈਡੀਕਲ ਰੈਜ਼ੀਡੈਂਸੀ, ਵਾਂਸ ਯੂ ਗੈਟ ਦਾ ਮੈਡੀਕਲ ਰੈਜ਼ੀਡੈਂਸੀ ਯੂ ਵਿਲ ਡੈਫੀਨੇਟਲੀ ਗੈਟ ਦਾ ਲਾਇਸੈਂਸ ਆਈਦਰ ਇਨ ਅਮਰੀਕਾ ਔਰ ਇਨ ਕੈਨੇਡਾ। ਸੋ ਰੈਜ਼ੀਡੈਂਸੀ ਲਈ ਐਗਜ਼ਾਮ ਸਾਰੇ ਕਲੀਅਰ ਕਰਤੇ। ਜਦੋਂ ਰੈਜ਼ੀਡੈਂਸੀ ਲਈ ਉੱਥੇ ਕੰਪੀਟੀਸ਼ਨ ਹੁੰਦਾ, ਇੱਕ ਵਾਰ, ਦੋ ਵਾਰ, ਚਾਰ ਵਾਰ, ਪੰਜ ਵਾਰ, ਜਦੋਂ ਨਹੀਂ ਹੁੰਦੇ ਅਸੀਂ ਛੱਡ ਦਿੰਦੇ ਵੀ ਆਪਣੇ ਬਸ ਦਾ ਰੋਗ ਨਹੀਂ। ਮੈਂ ਕਹਿੰਦਾ ਕਰਨਾ ਚਾਹੀਦਾ। ਕਈ ਲੋਕ 10-10 12 ਵਾਰ ਕਰਨ ਤੋਂ ਬਾਅਦ ਵੀ ਉਹ ਰੈਜ਼ੀਡੈਂਸੀ ਉਹਨਾਂ ਨੂੰ ਮਿਲ ਗਈ ਤੇ ਲਾਇਸੈਂਸ ਕਰਕੇ ਅੱਜ ਕੱਲ੍ਹ ਸਕਸੈਸਫੁਲ ਡਾਕਟਰ ਨੇ। ਤੁਸੀਂ ਦੇਖ ਲਓ ਵੀ ਆਪਣਾ ਹੁਣ ਵਰਲਡ ਕੱਪ ਹੋਣ ਲੱਗਿਆ ਸੌਕਰ ਦਾ, ਜਿਹਨੂੰ ਫੁੱਟਬਾਲ ਇੰਡੀਆ 'ਚ ਕਹਿੰਦੇ ਆ, ਉਹਦੇ ਵਿੱਚ ਕਿੰਨੀਆਂ ਟੀਮਾਂ ਨੇ ਪਾਰਟੀਸਪੇਟ ਕਰਨਾ, ਪਰ ਚੈਂਪੀਅਨ ਤਾਂ ਇੱਕੋ ਹੀ ਬਣਨਾ ਨਾ, ਟਰੋਫੀ ਤਾਂ ਇੱਕ ਨਹੀਂ ਜਿੱਤਣੀ ਹੈ ਨਾ, ਗੋਲਡ ਮੈਡਲ ਤਾਂ ਇੱਕੋ ਨਹੀਂ ਜਿੱਤਣਾ। ਸਾਰੀਆਂ ਹਰ ਸਾਲ ਆਪਣੀਆਂ ਟੀਮਾਂ, ਕੋਈ ਇੰਗਲੈਂਡ ਦੀ ਹੈ, ਕੋਈ ਫਰਾਂਸ ਦੀ ਹੈ, ਕੋਈ ਜਰਮਨ ਦੀ ਹੈ, ਕੋਈ ਪੁਰਤਗਾਲ ਦੀ ਹੈ, ਕੋਈ ਬੈਲਜੀਅਮ ਦੀ ਹੈ, ਕੋਈ ਮਲੇਸ਼ੀਆ ਦੀ ਹੈ, ਟੀਮਾਂ ਆਉਂਦੀਆਂ ਨੇ, ਚਾਈਨਾ ਦੀਆਂ ਨੇ, ਜਿੱਤਣਾ ਇੱਕ ਨੇ। ਜਦੋਂ ਹਾਰ ਜਾਂਦੀਆਂ ਇਹ ਨਹੀਂ ਉਹ ਅਗਲੇ ਸਾਲ ਪਾਰਟੀਸਪੇਟ ਕਰਦੀ, ਪਾਰਟੀਸਪੇਟ ਫੇਰ ਵੀ ਕਰਦੀਆਂ ਨੇ, ਆਪਣੀਆਂ ਜਿਹੜੀਆਂ ਗਲਤੀਆਂ ਨੂੰ ਉਹਨਾਂ ਨੂੰ ਦੂਰ ਕਰਕੇ ਹੋਰ ਤਿਆਰੀ ਕਰਕੇ ਆਉਂਦੇ ਨੇ ਤੇ ਇੱਕ ਨਾ ਇੱਕ ਦਿਨ ਉਹ ਕਾਮਯਾਬ ਵੀ ਹੋ ਜਾਂਦੇ ਨੇ। ਫਿਰ ਸਾਨੂੰ ਸਫਲਤਾ ਐਕਚੁਅਲ ਮਿਲਦੀ ਕਿਉਂ ਨਹੀਂ? ਉਹਦੇ ਵਿੱਚ ਹੈਗਾ ਲੈਕ ਆਫ ਕੌਨਫੀਡੈਂਸ। ਸਾਨੂੰ ਯਕੀਨ ਹੀ ਨਹੀਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਬਹੁਤ ਵਾਰ ਦਿੱਤੀ ਹੈ, ਹਾਥੀ ਦੀ ਐਗਜ਼ਾਮਪਲ ਦਿੱਤੀ ਹੈ। ਜਿਹੜਾ ਹਾਥੀ ਹੁੰਦਾ ਨਾ, ਉਹ ਜਦੋਂ ਜੰਮਦਾ 2-4 ਦਿਨਾਂ ਦਾ ਹੁੰਦਾ, ਉਹਦੇ ਪੈਰ 'ਚ ਰੱਸੀ ਪਾ ਕੇ ਦਰਖਤ ਨਾਲ ਬੰਨ੍ਹ ਦਿੰਦੇ ਨੇ, ਰੱਸਾ, ਤੇ ਉਹ ਹਾਥੀ ਨੈਚੁਰਲੀ ਉਹ ਭੱਜਣਾ ਚਾਹੁੰਦਾ, ਤੁਰਨਾ ਚਾਹੁੰਦਾ ਤੇ ਉਹਦੇ ਰੱਸਾ ਪਾਇਆ ਹੁੰਦਾ ਗਲ 'ਚ, ਤੇ ਬੱਚੇ ਕੋਲੇ ਉਨੀ ਤਾਕਤ ਨਹੀਂ ਹੁੰਦੀ। ਆਪਾਂ ਨੂੰ ਸਾਰਿਆਂ ਨੂੰ ਪਤਾ ਬੱਚੇ ਕੋਲੇ ਉਨੀ ਤਾਕਤ ਨਹੀਂ ਹੁੰਦੀ। ਜਦੋਂ ਰੱਸੇ ਨੂੰ ਜ਼ੋਰ ਦੀ ਖਿੱਚਦਾ ਉਹ ਤੜਵਾ ਨਹੀਂ ਸਕਦਾ, ਕੋਸ਼ਿਸ਼ ਕਰੀ ਜਾਂਦਾ, ਫਿਰ ਉਹ ਸਾਰੀ ਜ਼ਿੰਦਗੀ ਇਹ ਮਹਿਸੂਸ ਕਰ ਲੈਂਦਾ ਕਿ ਆਹ ਜਿਹੜੀ ਰੱਸੀ ਮੇਰੇ ਪੈਰ 'ਚ ਪਾਈ ਵੀ ਹੈ ਨਾ, ਇਹ ਮੈਂ ਇਹਨੂੰ ਤੋੜ ਨਹੀਂ ਸਕਦਾ, ਇਹਨੂੰ ਖਲਵਾ ਨਹੀਂ ਸਕਦਾ, ਮੈਂ ਤੁਰ ਨਹੀਂ ਸਕਦਾ। ਹਾਲਾਂਕਿ ਜਦੋਂ ਉਹਨੂੰ ਇਹ ਯਕੀਨ ਵੱਜਿਆ ਸੀ ਉਦੋਂ ਬੱਚਾ ਸੀ, ਪਰ ਜਦੋਂ ਉਹ ਵੱਡਾ ਹੋ ਜੇ ਉਹ ਰੱਸਾ ਦਾ ਕੀ, ਉਹ ਦਰਖਤ ਨੂੰ ਵੀ ਪੱਟ ਸਕਦਾ, ਪਰ ਉਹਨੇ ਇੱਕ ਦਿਮਾਗ 'ਚ ਗੱਲ ਬਿਠਾ ਲਈ ਕਿ ਮੈਂ ਇਹ ਕੰਮ ਕਰ ਨਹੀਂ ਸਕਦਾ। ਫਿਰ ਫੋਕੀਆਂ ਸਕੀਮਾਂ ਨਾ ਬਣਾਓ, ਫੋਕੀਆਂ ਸਕੀਮਾਂ ਕੰਮ ਨਹੀਂ ਆਉਂਦੀਆਂ। ਕਹਿੰਦੇ ਨੇ ਇੱਕ ਵਾਰ ਕਿਸੇ ਨੇ ਲਾਟਰੀ ਪਾਈ, ਮੰਦਿਰ 'ਚ ਆਉਂਦਾ ਹੁੰਦਾ ਸੀ, ਹਨੂੰਮਾਨ ਜੀ ਦਾ ਭਗਤ ਸੀਗਾ ਕਿ ਹਨੂੰਮਾਨ ਜੀ ਹਰ ਮੰਗਲਵਾਰ ਨੂੰ ਪ੍ਰਸ਼ਾਦ ਬਣਨਾ, ਤੇ ਨਾਲੇ ਕਹਿੰਦਾ ਸੱਚੇ ਹਨੂੰਮਾਨ ਜੀ ਮੇਰੀ ਤੁਸੀਂ ਲਾਟਰੀ ਕੱਢ ਦਿਓ 20 ਲੱਖ ਰੁਪਏ ਦੀ, ਕੋਈ ਮੈਂ ਮਕਾਨ ਲੈ ਲਾਂ ਤੇ ਕੋਈ ਕਾਰ ਲੈ ਲਾਂ, ਕਰ ਲਾਂ, ਵਾਹ ਕਰ ਲਾਂ। ਉਹ ਹਰ ਮੰਗਲਵਾਰ ਨੂੰ ਜਾਂਦਾ, ਜਾ ਕੇ ਬੇਨਤੀ ਕਰਦਾ। ਕਦੇ ਕਿਸੇ ਭਗਤ ਨੇ ਉਹਨੂੰ ਪੁੱਛ ਲਿਆ ਪੁਜਾਰੀ ਨੂੰ ਵੀ ਪੁਜਾਰੀ ਜੀ ਇਹ ਭਗਤ ਆਉਂਦਾ ਹਰ ਸਾਲ, ਹਰ ਮੰਗਲਵਾਰ ਨੂੰ ਆਉਂਦਾ ਲਾਟਰੀ, ਇਹਨੇ ਕਹਿੰਦਾ ਮੇਰੀ ਲਾਟਰੀ ਨਿਕਲੇ। ਕਹਿੰਦੇ ਪਰਮਾਤਮਾ ਕੋਲ ਸੱਚੇ ਦਿਲ ਨਾਲ ਜਾਓ ਤਾਂ ਉਹਦਾ ਜਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ, ਹੋਈ ਕਿਉਂ ਨਹੀਂ? ਉਹ ਕਹਿੰਦਾ ਭਾਈ ਸਾਹਿਬ ਹਨੂੰਮਾਨ ਜੀ ਤਾਂ ਇੱਥੇ ਜਿਹੜਾ ਵੀ ਬੰਦਾ ਭਗਤ ਆ ਉਹਦੀ ਜਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ। ਕਹਿੰਦੇ ਮੈਂ ਕਦੇ ਇਹਨੂੰ ਭਾਈ ਸਾਹਿਬ ਨੂੰ ਪੁੱਛਿਆ ਵੀ ਕੀ ਗੱਲ ਆ, ਜਦੋਂ ਇਹਨੇ ਪੁੱਛਿਆ, ਮੈਂ ਇਹਨੂੰ ਪੁੱਛਿਆ ਵੀ ਤੂੰ ਲਾਟਰੀ ਪਾਈ ਆ? ਉਹ ਕਹਿੰਦਾ ਹਾਲੇ ਤਾਂ ਲਾਟਰੀ ਪਾਈ ਨਹੀਂ। ਜੋ ਲਾਟਰੀ ਪਾਈ ਨਹੀਂ ਤਾਂ ਨਿਕਲੂ ਕਿਵੇਂ? ਇਹੋ ਜਿਹੀਆਂ ਜਿਹੜੀਆਂ ਫੋਕੀਆਂ ਸਕੀਮਾਂ ਨੇ ਕਦੇ ਕਾਮਯਾਬ ਨਹੀਂ ਹੁੰਦੀਆਂ। ਮੈਂ ਆਹ ਕਰ ਲੂੰ, ਸਕੀਮਾਂ ਦੇ ਨਾਲ ਪਲਾਨ ਬਣਾਓ, ਐਕਸ਼ਨ ਵੀ ਕਰਨਾ ਪੈਂਦਾ। ਅਗਾ अपनी मौत से कोई बसर नहीं, सामान 100 वर्ष का पल की खबर नहीं। ਸਕੀਮਾਂ ਅਸੀਂ 100 ਸਾਲ ਦੀਆਂ ਬਣਾਈ ਜਾਂਦੇ ਆ, ਐਂ ਪਤਾ ਨਹੀਂ ਆਸਾਂ ਪਰਬਤ ਜਿੰਨੀਆਂ ਮੌਤਨਾਮਾ ਹੇਠ। ਸੋ ਇਸ ਕਰਕੇ ਫੋਕੀਆਂ ਸਕੀਮਾਂ ਨਾ ਬਣਾਓ। ਫਿਰ ਪੋਜ਼ਿਟਿਵ ਐਟੀਟਿਊਡ ਰੱਖੋ, ਹੋਪ ਫਾਰ ਦਾ ਬੈਸਟ। ਜਿਵੇਂ ਮਾਂ ਪੋਜ਼ਿਟਿਵ ਅਪਰੋਚ ਰੱਖਦੇ ਨੇ, ਜਦੋਂ ਪ੍ਰੈਗਨੈਂਟ ਹੁੰਦੀ ਹੈ ਉਹਨੂੰ ਪਤਾ ਕਿ ਉਹਨੂੰ ਵੋਮਟਿੰਗ ਵੀ ਆਉਂਦੀ ਹੈ, ਉਹਦੇ ਪੈਰ ਵੀ ਭਾਰੇ ਹੋ ਜਾਂਦੇ ਨੇ, ਉਹਦੀ ਹਾਜ਼ਮਾ ਵੀ ਨਹੀਂ ਆਉਂਦਾ, ਉਹਨੂੰ ਤਕਲੀਫ ਹੀ ਰਹਿੰਦੀ ਹੈ, ਸਾਰਾ ਦਿਨ ਫਿਰ ਵੀ ਕੰਮ ਕਰਦੀ ਹੈ। ਕਿਉਂਕਿ ਉਹਨੂੰ ਪਤਾ ਕਿ 9 ਮਹੀਨੇ ਬਾਅਦ ਜਿਹੜਾ ਬੱਚਾ ਹੋਊਗਾ ਨਾ, ਮੇਰੇ ਦਿਲ ਦਾ ਟੁਕੜਾ ਹੋਊਗਾ, ਉਹਨੂੰ ਮੈਂ ਕਿੰਨਾ ਪਿਆਰ ਕਰੂੰਗੀ, ਉਹ ਮੇਰਾ ਪਿਆਰ ਹੈ। ਇਸੇ ਤਰ੍ਹਾਂ ਹੀ ਤੁਸੀਂ ਦੇਖ ਲਓ, ਮੇਰੀ ਆਪਣੀ ਬੁੱਕ ਸੀਗੀ ਇੰਪੋਰਟੈਂਸ ਆਫ ਦਾ ਪਰਫੈਕਟ ਲਿਵਿੰਗ ਮਾਸਟਰ, ਜਦੋਂ ਮੈਂ 2000 ਦੇ ਵਿੱਚ 2002-03 ਚ ਲਿਖੀ। ਮੈਂ ਪਹਿਲਾਂ ਇੰਡੀਆ ਪਬਲਿਸ਼ ਕਰਨ ਲਈ ਭੇਜੀ, ਉੱਥੇ ਦਾ ਸਤਨਾਮ ਹੀ ਆ ਕੰਮ, ਐਵੇਂ ਬਹਾਨੇ ਮਾਰਦੇ ਰਹਿੰਦੇ ਨੇ, ਆਹ ਕਰੋ ਵਾਹ ਕਰੋ, ਸਾਲ 2 ਸਾਲ ਖਰਾਬ ਕਰਤਾ। ਮੈਂ ਇੰਗਲੈਂਡ ਦੇ ਵਿੱਚ ਵੀ ਭੇਜੀ,
मैं फ्रांस दे विच भी भेजी, नहीं बनी गल, अमेरिका 'च बड़ी वारी भेजी, नहीं बनी गल, पर मैं अपना पॉजिटिव रखिया भी कोई नहीं, ट्राई करो। ਤੇ ਟਰਾਈ ਕਰਦੇ ਕਰਦੇ ਅਚਾਨਕ ਇੱਕ ਅਮਰੀਕਨ ਜਿਹੜਾ ਪਬਲਿਸ਼ਰ ਸੀ ਉਹਨੇ ਮੈਨੂੰ ਕਾਲ ਆ ਗਈ ਵੀ ਆਪਾਂ ਇੰਟਰਵਿਊ ਕਰਨੀ ਹੈ। ਇੰਟਰਵਿਊ ਘੰਟਾ 2 ਘੰਟੇ ਦੀ ਹੋਈ ਤੇ ਉਹਨੇ ਐਕਸੈਪਟ ਕਰ ਲਈ ਤੇ ਅਮਰੀਕਾ 'ਚ ਮੇਰੀ ਬੁੱਕ ਪਬਲਿਸ਼ ਹੋ ਗਈ। ਕਿਉਂਕਿ ਮੈਂ ਇਹ ਸੀ ਵੀ ਇੰਨੀ ਮਿਹਨਤ ਕਰਕੇ ਲਿਖੀ ਹੈ, ਇਹ ਕੋਈ ਨਹੀਂ, ਜੇ ਕਿਸੇ ਬੰਦੇ ਨੂੰ ਪਬਲਿਸ਼ਰ ਨੂੰ ਨਹੀਂ ਚੰਗੀ ਲੱਗਦੀ ਕਿਸੇ ਨਾ ਕਿਸੇ ਦਿਨ ਤਾਂ ਜ਼ਰੂਰ ਛਪ ਜੂਗੀ। ਜੇ ਨੈਗੇਟਿਵ ਅਪਰੋਚ ਹੁੰਦੀ, ਜੇ ਮੈਂ ਰੱਦੀ ਵੱਲ ਨੂੰ ਵੀ ਬਾਸਦੇਵ ਦੀ ਉੱਤੇ ਸਾਡੇ ਬਰਨਾਲੇ ਬਰਫ਼ ਹੈ ਉਹੀ ਖਾਣ ਨੂੰ ਮਿਲਣੀ ਸੀ, ਉਹ ਤਾਂ ਵਿਚਾਰਾ ਹੁਣ ਮਰ ਗਿਆ, ਹੋਰ ਕੀ ਮਿਲਣੀ ਸੀ। ਬਟ ਇੰਡੀਆ ਦੇ ਵਿੱਚ ਤਾਂ ਚਲੋ ਰੱਦੀ ਵਿਕੀ ਨੇ, ਕੈਨੇਡਾ 'ਚ ਤਾਂ ਰੱਦੀ ਵੀ ਨਹੀਂ ਵਿਕਦੀ। ਸੋ ਤੁਸੀਂ ਓਪਰਾ ਦੇਖ ਲਓ, ਦੁਨੀਆ ਦੀ ਇੱਕ ਬਹੁਤ, ਓਪਰਾ ਕੀ ਸੀ, ਕਾਲੀ ਲੜਕੀ ਹੈ, ਦੁਨੀਆ ਦੇ ਵਿੱਚ ਮਸ਼ਹੂਰ ਉਹਦਾ ਟੀਵੀ ਪ੍ਰੋਗਰਾਮ ਹੁੰਦੇ ਨੇ, ਉਹਦੀ ਲਾਈਫ ਨੂੰ ਪੜ੍ਹੋ। ਉਹ ਕਹਿੰਦੀ ਮੈਂ 14 ਸਾਲ ਦੀ ਤਾਂ ਮਾਂ ਬਣ ਗਈ ਸੀ, ਹਰ ਰੋਜ਼ ਮੇਰੇ ਨਾਲ ਸੈਕਸ ਪਤਾ ਨਹੀਂ ਕਿੰਨੇ ਬੰਦੇ ਕਰਦੇ ਸੀ। ਉਹ ਘਰੋਂ ਭੱਜ ਗਈ, ਡਿਟਰਮਿਨਡ ਸੀ, ਰੇਡੀਓ ਸਟੇਸ਼ਨ ਤੇ ਗਈ, ਫਿਰ ਉਹਨੇ ਆਪਣੇ ਸ਼ੋਅ ਪੈਦਾ ਕੀਤੇ। J.R. ਰੋਲਿੰਗ ਜਿਹਨੂੰ ਹੈਰੀ ਪੋਟਰ ਦੀ ਬੁੱਕ ਲਿਖੀ ਹੈ, ਉਹ ਲੰਡਨ ਤੋਂ ਮੈਨਚੈਸਟਰ ਗਈ, ਆਈਡੀਆ ਆ ਗਿਆ, ਉਹਨੇ ਲਿਖਤੀ, ਟ੍ਰਾਂਸਕ੍ਰਿਪਟ ਲਿਖੀ, ਬਥੇਰੇ ਪਬਲਿਸ਼ਰ ਨੂੰ ਭੇਜੀ, ਨਹੀਂ ਬਣੀ ਗੱਲ। ਅਖੀਰ ਦੇ ਵਿੱਚ 12ਵੀਂ ਵਾਰ ਕਿਸੇ ਪਬਲਿਸ਼ਰ ਨੇ ਉਹਦੀ ਬੁੱਕ ਜਿਹੜੀ ਹੈਗੀ ਉਹ ਪਬਲਿਸ਼ ਕਰਤੀ। ਭਗਵੰਤ ਮਾਨ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਹੈ, ਉਹ ਦੇਖ ਲਓ ਪਹਿਲਾਂ ਗਰਮ ਕੁਲਫੀ ਬੜੇ ਸਕੂਲਾਂ ਕਾਲਜਾਂ ਵਿੱਚ ਮਜ਼ਾਕ ਕਰਦਾ ਹੁੰਦਾ ਸੀ, ਹਾਸੀ ਮਜ਼ਾਕ ਹਰ ਗੱਲ ਤੇ ਕਰਨੇ ਸੀ, ਹੁਣ ਉਹ ਸੀਰੀਅਸ ਹੋ ਗਿਆ। ਜਿਹੜਾ ਇੱਕ ਸਿਪਾਹੀ ਤੋਂ ਡਰਦਾ ਸੀ, ਮਾਸਟਰ ਦਾ ਮੁੰਡਾ ਹੈ ਭਗਵੰਤ ਮਾਨ, ਜਿਹੜਾ ਇੱਕ ਸਿਪਾਹੀ ਤੋਂ ਹੌਲਦਾਰ ਤੋਂ ਡਰਦਾ ਸੀ, ਅੱਜ DGP ਉਹਨੂੰ ਸਲੂਟ ਮਾਰਦੇ, ਅੱਜ ਉਹ ਸੀਰੀਅਸ ਹੋ ਗਿਆ। ਸੋ ਕਦੇ ਵੀ ਜਿਹੜਾ ਆਪਣਾ ਐਟੀਟਿਊਡ ਛੱਡਣਾ ਨਹੀਂ ਚਾਹੀਦਾ। ਅਗਲੀ ਗੱਲ ਹੈ ਡੋਂਟ ਕੇਅਰ ਅਦਰਸ, ਦੂਜਿਆਂ ਦੀ ਪਰਵਾਹ ਨਾ ਕਰੋ ਵੀ ਲੋਕ ਕੀ ਕਹਿੰਦੇ ਨੇ। ਆੜੀ ਭਾਰਤੀ ਸਿੰਘ ਕਪਿਲ ਸ਼ਰਮਾ ਦੇ ਆਉਂਦੀ ਹੈ, ਕਾਫੀ ਮੋਟੀ ਹੁੰਦੀ ਸੀ, ਹੁੰਦਾ ਖੈਰ ਪਤਲੀ ਹੋ ਗਈ, ਇਹਨੂੰ ਲੋਕ ਮਜ਼ਾਕ ਉਡਾਉਂਦੇ ਹੁੰਦੇ ਸੀਗੇ, ਇਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਅੱਜ ਦੁਨੀਆ ਦੇ ਜਿਹੜੇ ਇੰਡੀਆ ਦੇ ਜਿਹੜੇ ਵੱਡੇ ਵੱਡੇ ਸੈਲੈਬ੍ਰਿਟੀਜ਼ ਨੇ ਉਹ ਵੀ ਫੋਟੋ ਖਿਚਾਉਂਦੇ ਨੇ। ਪਹਿਲਾਂ ਜਦੋਂ ਨਹੀਂ ਬਣੀ ਸੀ ਉਹ ਵਾਲਾ ਦੇ ਨੇੜੇ ਵੀ ਨਹੀਂ ਲੱਗਦਾ ਸੀ, ਪਤਾ ਨਹੀਂ ਵਾਲਾ ਦੇਖ ਕੇ ਮਜ਼ਾਕ ਕਰਦਾ ਸੀ। ਸੋ ਲੋਕਾਂ ਦੀ ਪਰਵਾਹ ਨਾ ਕਰੋ। ਸਾਡੇ ਬਰੈਂਪਟਨ ਦੇ ਵਿੱਚ ਗੁਰਬਖਸ਼ ਸਿੰਘ ਮੱਲੀ ਨੇ 18-19 ਸਾਲ ਉਹ ਮੈਂਬਰ ਪਾਰਲੀਮੈਂਟ ਰਹੇ ਨੇ। ਇਹ ਠੀਕ ਹੈ ਵੀ ਐਜੂਕੇਸ਼ਨ ਮਾੜੀ ਸੀ, ਮੋਗੇ ਤੋਂ ਪੜ੍ਹੇ ਸੀਗੇ, BA ਦੇਸੀ ਤਰੀਕੇ ਨਾਲ ਕੀਤੀ, ਅੰਗਰੇਜ਼ੀ ਕਿ ਨਹੀਂ, ਹੱਥ ਤੰਗ ਸੀਗਾ, ਕੋਸ਼ਿਸ਼ ਨਹੀਂ ਕੀਤੀ। ਲੋਕ ਕਹਿੰਦੇ ਸੀ ਇਹਨੂੰ ਅੰਗਰੇਜ਼ੀ ਨਹੀਂ ਆਉਂਦੀ, ਆ ਸਾਡੇ ਕਈ ਰੇਡੀਓ ਵਾਲੇ ਦੇ ਮਜ਼ਾਕ ਉਡਾਉਂਦੇ ਸੀ, ਪਰ ਇਹਨਾਂ ਦਾ ਕੌਨਫੀਡੈਂਸ ਸੀਗਾ, ਇਹ ਲੋਕਾਂ ਦੀ ਪਰਵਾਹ ਨਹੀਂ ਕਰਦੇ ਸੀ ਕਿ ਲੋਕ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ। ਲੋਕਾਂ ਨਾਲ ਮਿਲ ਕੇ ਰਹਿੰਦੇ ਸੀ, ਲੋਕਾਂ ਦੇ ਦੁੱਖ ਸੁੱਖ 'ਚ ਕੰਮ ਆਉਂਦੇ ਸੀਗੇ, ਹਰੇਕ ਥਾਂ ਤੇ ਜਾਂਦੇ ਸੀਗੇ ਤੇ ਹਰ ਵਾਰੀ ਜਿੱਤ ਵੀ ਜਾਂਦੇ ਸੀਗੇ। देख लो सच्चा ਜਿਹੜਾ दोस्त है ना वो साडा परमात्मा है। जिंदगी में हजारों अक्लमंद मिलते हैं और हजारों रिश्तेदार मिलते हैं, पर जब मुसीबत आती है तो परमात्मा के सिवा सब दरवाजे बंद मिलते हैं। अज दा युग जिहड़ा है ना वो छल दा युग है। लोग उपरों कुछ ने विचों कुछ ने, सानू पहचान ही नहीं होंदी साडा सच्चा मित्र कौन है दुश्मन कौन है। मैनू याद है एक यंग बच्चा 21 साल की उम्र सी, इंडिया दे विच IPS दे सीधा पहली अटैम्प्ट च पास हो गया, पर उन्होंने दे फ्रेंड बड़ी जैलसी करते सीगे। वो कहंदे सी IT दे विच सी, कहंदे IAS नूं किन्नी तनख्वाह मिलदी है, 50 60 70 हज़ार 80 हज़ार मिल जूगी, ते IT ਤਾਂ ਅੱਜ ਕੱਲ੍ਹ 2-2 ਕਰੋੜ ਨੂੰ ਨੇ। ਉਹਨੂੰ ਇਹੋ ਜਿਹੀ ਚੱਕ ਚਕਾ ਦਿੱਤੀ, ਐਡਵਾਈਸ ਦਿੱਤੀ, ਉਦੋਂ ਰਿਜ਼ਾਈਨ ਹੀ ਦਵਾਤਾ। ਸੋ ਕਿਉਂਕਿ ਸਾਨੂੰ ਬੰਦੇ ਦੀ ਪਹਿਚਾਨ ਨਹੀਂ ਆਉਂਦੀ। ਸੋ ਇਸ ਕਰਕੇ ਵਿਵੇਕਾਨੰਦ ਨੇ ਕਿਹਾ ਸੀ ਡੋਂਟ ਕੇਅਰ ਅਦਰਸ ਵਾਟ ਪੀਪਲ ਫੀਲ ਔਨ ਯੂਰ ਫੇਲੀਅਰ, ਕਿਉਂਕਿ ਫੇਲੀਅਰ ਇਜ਼ ਏ ਨਾਰਮਲ ਐਂਡ ਇਟ ਇਜ਼ ਆਲਵੇਜ਼ ਦ ਡਾਰਕਨੈਸ ਬਿਫੋਰ ਡਾਨ। ਜਦੋਂ ਫੇਲ ਹੋ ਜਾਂਦੇ ਕੋਈ ਗੱਲ ਨਹੀਂ, ਇੱਕ ਦਿਨ ਜਿਹੜਾ ਰਾਤ ਨੂੰ ਹਨੇਰਾ ਉਹਦੇ ਵਿੱਚ ਚਾਨਣਾ ਵੀ ਆਉਣਾ। ਦੋਸਤ ਕਿਹਨੂੰ ਕਹਿੰਦੇ? ਦੋਸਤ ਪੰਜਾਬੀ ਦਾ ਸ਼ਬਦ ਹੈ ਦੋਸਤ, ਜੇ ਸੱਸਾ ਵਿਚਾਲੇ ਸੈਂਟਰ 'ਚ ਹੈ, ਦੱਦੇ ਨੂੰ ਉਹ ਸੱਸਾ ਦੋਸ਼ ਬਣ ਗਿਆ, ਤੇ ਉਧਰੋਂ ਸੱਸੇ ਨੂੰ ਉਧਰ ਜੋ ਸੱਤ। ਦੋਸਤ ਉਹ ਹੈ ਜਿਹੜਾ ਤੁਹਾਡੇ ਨਾਲ ਸੱਚ ਦੀ ਗੱਲ ਕਰੇ। ਸੋ ਸੱਚ ਜਿਹੜਾ ਹੈਗਾ ਹਮੇਸ਼ਾ ਇੱਕ ਬੰਦੇ ਨੂੰ ਕੋਸ਼ਿਸ਼ ਕਰੋ ਕਿ ਜਿਹੜਾ ਬੰਦਾ ਤੁਹਾਡਾ ਸੱਚਾ, ਜੇ ਕੌੜੀ ਗੱਲ ਵੀ ਕਹਿੰਦਾ, ਜਿਵੇਂ ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਅਦ ਚ ਪਤਾ ਲੱਗਦਾ। ਜੇ ਕੋਈ ਬੰਦਾ ਕੌੜੀ ਗੱਲ ਕਹਿੰਦਾ ਵੀ ਹੈ ਉਹ ਤੁਹਾਡਾ ਫਰੈਂਡ ਹੁੰਦਾ। ਜਿਹੜਾ ਚੋਪੜੀਆਂ ਤੇ ਮਿੱਠੀਆਂ ਗੱਲਾਂ ਕਰਦਾ ਨਾ, ਸਾਨੂੰ ਲੱਗਦਾ ਟੈਂਪਰੇਰੀ ਵਧੀਆ ਵੀ ਇਹ ਅੰਕਲ ਜੀ ਵਧੀਆ ਨੇ, ਆਹ ਭਾਈ ਸਾਹਿਬ ਵਧੀਆ ਨੇ, ਉਹ ਵਧੀਆ ਬੁਧੀਆ ਕੁਛ ਨਹੀਂ, ਵਿੱਚੋਂ ਜੈਲਸੀ ਹੁੰਦੀ ਹੈ। ਤੁਸੀਂ ਜੇ ਕਿਤੇ ਉਹਦਾ ਪਰਦਾ ਖੋਲ੍ਹੋ, ਪਰਮਾਤਮਾ ਜਾਣਦਾ ਪਿੱਛੋਂ ਕਿੰਨੇ ਛਲ ਕਪਟ ਕਰਦੇ ਨੇ, ਬੰਦਿਆਂ ਦੇ ਬਾਰੇ ਕਿੰਨਾ ਨੈਗੇਟਿਵ ਬੋਲਦੇ ਨੇ, ਉੱਪਰੋਂ ਆ ਕੇ ਮਲਹਾਰ ਪਾਉਂਦੇ ਨੇ। ਸੋ ਅਜਿਹੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਵੀ ਲੋੜ ਹੁੰਦੀ ਹੈ। ਮੇਰੀ ਲਾਈਨ ਜਿਹੜੀ ਹੈਗੀ ਡਾਕਟਰ ਅੰਕੁਸ਼ ਨਾਲ ਮਿਲ ਗਈ, ਸੋ 10-15 ਮਿੰਟ ਆਪਾਂ ਉਹਨਾਂ ਨਾਲ ਗੱਲ ਕਰ ਲਿਆ। ਜੇ ਤੁਸੀਂ ਵੀ ਕੋਈ ਕੁਐਸਚਨ ਪੁੱਛਣਾ ਤੇ ਤੁਸੀਂ ਪੁੱਛ ਸਕਦੇ ਹੋ। ਬਿਮਾਰੀ ਦੇ ਉੱਤੇ ਕੋਈ ਵੀ ਸਵਾਲ ਪੁੱਛੋ, ਪਰ ਅੱਜ ਅਸੀਂ ਗੱਲ ਕਰਾਂਗੇ ਇਨਫੈਕਸ਼ਨ ਤੇ ਐਲਰਜੀ ਦੇ ਉੱਤੇ। ਸੋ ਬਿਫੋਰ ਆਈ ਵੇਸਟ ਦਾ ਟਾਈਮ, ਲੈਟ ਮੀ ਵੈਲਕਮ ਡਾਕਟਰ ਅੰਕੁਸ਼। ਡਾਕਟਰ ਅੰਕੁਸ਼, ਵੈਲਕਮ ਟੂ ਦਾ ਸ਼ੋ। Oh, hello. Hi. Thank you for having me. Okay. ਸੋ ਪਹਿਲਾਂ ਤਾਂ ਤੁਹਾਡਾ ਥੈਂਕਸ ਤੇ ਤੁਸੀਂ ਕਾਫੀ ਸਮੇਂ ਤੋਂ ਬਾਅਦ ਜਿਹੜੇ ਸਾਡੇ ਲਾਈਵ ਸਰੋਤੇ ਨੇ ਉਹਨਾਂ ਨਾਲ ਰੂਬਰੂ ਹੋਏ ਨੇ, ਤੇ ਮੈਂ ਆਪਣੇ ਸਰੋਤਿਆਂ ਨੂੰ ਵੀ ਕਿਹਾ ਵੀ ਜੇ ਕਿਸੇ ਨੇ ਕੋਈ ਕੁਐਸਚਨ ਕਰਨਾ ਹੈ, ਮੇਰੇ ਖਿਆਲ ਉਹ ਜੇ ਕੋਈ ਕੁਐਸਚਨ ਕਰਨੇ ਤੁਸੀਂ ਉਹਨਾਂ ਦਾ ਆਨਸਰ ਦਿਓਗੇ। ਜਿਵੇਂ ਕਿ ਆਪਾਂ ਤੁਸੀਂ ਮੈਨੂੰ ਕਿਹਾ ਸੀਗਾ ਕਿ ਅੱਜ ਕੱਲ੍ਹ ਕਲੀਨਿਕਸ ਦੇ ਵਿੱਚ ਬਹੁਤ ਜਿਹੜੇ ਪੇਸ਼ੈਂਟ ਨੇ ਉਹ ਐਲਰਜੀ ਦੇ ਆਉਂਦੇ ਨੇ, ਤੇ ਕਈਆਂ ਨੂੰ ਇਨਫੈਕਸ਼ਨ ਹੁੰਦੀ ਹੈ, ਪਰ ਮੇਰੇ ਵਰਗਿਆਂ ਨੂੰ ਅੱਜ ਤੱਕ ਪੜ੍ਹ ਲਿਖ ਕੇ ਵੀ ਇਹ ਨਹੀਂ ਪਤਾ ਕਿ ਐਲਰਜੀ
ਤੇ ਇਨਫੈਕਸ਼ਨ ਦੇ ਵਿੱਚ ਕੀ ਫਰਕ ਹੈ? ਜੇ ਤੁਸੀਂ ਮੈਡੀਕਲ ਟਰਮ ਦੇ ਵਿੱਚ ਤੇ ਸਿੰਪਲ ਤਰੀਕੇ ਨਾਲ ਸਾਡੇ ਸਰੋਤਿਆਂ ਨੂੰ ਜੇ ਸਮਝਾ ਦਿਓ ਤਾਂ ਆਮ ਰੀਅਲੀ ਐਪਰੀਸ਼ੀਏਟ। ਹਾਂਜੀ ਯਾਰ ਜ਼ਰੂਰ, ਬਿਕਾਜ਼ like as you know, like infections and allergies ਇਹ ਦੋਨੇ common ਚੀਜ਼ ਹੈ। ਹੁਣ infection is a very broad term because infection different ਹੁੰਦੀਆਂ। There could be a skin infection, urine infection, brain infection, but ਆਪਾਂ ਗੱਲ ਕਰੀਏ like upper respiratory infection ਉਹ ਅਸੀਂ medical ਚ ਕਹਿੰਦੇ ਆ URI, and upper respiratory means like somewhere along the like eye, like nose, sinus, ears, gala, ਛਾਤੀ ਦੇ ਵਿੱਚ, ਇਹਨੂੰ upper respiratory ਕਹਿੰਦੇ ਆ। ਜਿਹੜੇ common cold ਲੋਕੀ ਕਹਿੰਦੇ ਆ, ਜਿਹੜੇ ਲੋਕੀ flu ਕਹਿੰਦੇ ਆ, coronavirus is a upper respiratory infection. So all these different infections, है ना? In the winter it's a little bit easy because usually winter ਦੇ ਵਿੱਚ seasonally ਲੋਕਾਂ ਨੂੰ allergies ਘੱਟ ਹੁੰਦੀਆਂ, infections ਜ਼ਿਆਦਾ ਹੁੰਦੀਆਂ। ਕਿਉਂ? ਠੰਡ ਕਰਕੇ ਨਹੀਂ, ਠੰਡ ਕਰਕੇ indirectly in the cold weather, rhinovirus, a specific virus, and many other viruses, they're more active. So ਤਾਂ ਠੰਡ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਇਨਫੈਕਸ਼ਨਸ ਹੁੰਦੀਆਂ, and then of course ਇੱਕ ਦੂਜੇ because they're spread through saliva and spit, chicka, and also like cough, or we pass it on from one person to another. So like it's more common in the winter, but in the spring, summer, fall matlab infections bhi hundiyan and allergies shuru ho jandiyan. So then it's our job like as doctors and actually even as patients to figure out bhi manu kehdi ho rahi hai, and I'll give you a little bit of information about like how you can differentiate. It's pretty easy because like generally jede allergies are those are more like chikan, jakam, naksh pani, right? Nasal symptoms or ocular eye symptoms like same thing, akch khaj, akch pani, sometimes akhan lal hundiyan, kivri nak lal hunda. So more like eyes and nose. Kei lokan nu allergies na cough bhi ho sakdi hai if they're prone to like asthma or wheezing. And usually for allergies the which, and not usually, always, allergies the which fever and chills nahi hunda. So my first question a lot of times is tanu matlab bukhar, kamba, fevers, chills hai, because if they do have it then it's more suggestive of infection. And in allergies it's more like I said, eyes and nose, sometimes cough, but never really ear pain, never really sinus pain, hana, never really gala nahi dukhda. Gale ch khaj zarur ho sakdi hai par gala dukhda nahi allergies the which. So this is how we can differentiate, and of course the treatment will be different. But like I think one important thing to note for people in general, like as a patient, is like as a doctor, like our job is very similar to like a detective. Jitna koi movie de vich detective, or in real life kisi da maybe murder hoya, something is missing, or you maybe your money was stolen, car was stolen, jo bhi hai, tusi fir detective nu oh tode to information lende hai. Then they figure out based on the clues, maybe kitte, or where's the suspect, ja kine kitta, ja, all that stuff. Same like a doctor. When we don't interrogate the patient, but we ask questions specific to figure out kiya. But then it's your job too as a patient. Jina tusi vadiya history donge, onna tusi you will help us figure out what's going on, and then of course help yourself, because you're only there at the end of the day to help figure out ki menu bimari ki hai, diagnosis, and ida ilaj ki. Ilaj to cha asi devange, but diagnosis to bina ilaj sahi nahi ho sakda. And so like it doesn't matter to the problem ki hai. Let's say it's pain, for example. Let's say it's a headache. Jinna tusi jada vadiya history donge, and vadiya da matlab idda nahi lambi. In fact jehdi lambi history hondi hai ode ch kei vari jehde important points oh miss ho jande a, te jehde important points oh luk jande a. I'm sorry, jehde important points are look jane, and then jehde non-important points are apan focus karan lag jane. So like when you give your history, you want to tell like a very clear, nice, simple story. For example, you know, doctor 3 days ago, है ना, शुरू कितना हुआ 3 days ago, मैनू चिक्का आने लगियां. Then over the course of the next few days, मैनू बुखार कंबा भी शुरू हो गया. मैं टाइलेनॉल ली, फर्क पैंदा सी पर थोड़ी देर ली, ते हुन मेरे symptoms है गया ए, है ना, that's it. मैनू allergy कोई है नहीं, मैनू कोई health problem है नहीं, मैं कोई दवाई नहीं लेंदा. That's like the best history you can give. शुरू कितना होया, तोड़े symptoms किया, तुसी दवाई केड़ी ली, ओदे ना फर्क पिया. तनु allergies है गया ते तोड़े कोई history, main history है गया, that's enough. When some people give a little bit too much history, like मैं 4 बजे टालना ली सी, 6 बजे फिर मैं Advil ला ली, 7 बजे मैं Benadryl ली, ते फिर मैं अपने cousin दे घर गया, उत्थे मनु जुकाम होया, उन्हें मनु Advil देती. Like those are okay, but like now by that time मैं तो सुनन तो हट गया. ते हुन जेड़ा maybe तुसी important point देना सी,
ਉਹ ਮੈਂ ਸੁਣਿਆ ਨਹੀਂ ਤੇ ਫਿਰ ਉਹੀ ਲੰਬੀ ਸਟੋਰੀ ਪੈ ਗਈ ਉੱਥੇ ਮੇਰੇ ਡਾਇਗਨੋਸਿਸ ਗਲਤ ਹੋ ਗਿਆ ਤੁਹਾਨੂੰ ਦਵਾਈ ਮੈਂ ਗਲਤ ਦੇਤੀ ਤੁਹਾਨੂੰ ਫਾਇਦਾ ਨਹੀਂ ਹੋਇਆ ਹੁਣ ਤੁਹਾਨੂੰ next ਦਿਨ ਫਿਰ ਆਣਾ ਪਿਆ so remember like this is like even though we're talking about allergies and infections it's important jo vi tonu problem hai back pain whatever it is you want to give like a nice clear story in fact jado mere patients ande jehde manu bahut like nice vadiya story dinde I actually always tell them nice job man like you gave a perfect history jehde manu panj cheezaਂ ਮੈਂ ਤੁਹਾਨੂੰ ਪੁੱਛਣੀਆਂ ਸੀ ਤੁਸੀਂ ਮੈਨੂੰ ਪੰਜੇ ਦੱਸਤੀਆਂ ਤੇ ਦੱਸੀ ਵੀ in a nice order clearly within like 1 minute ਇੱਦਾਂ ਨਹੀਂ ਵੀ ਮੈਂ ਕਾਲੀ ਕਰਿਆ ਉਹਨਾਂ ਨੂੰ but ਉਹਦੇ ਕਰਕੇ diagnose then I can ask them specific questions and then we can actually spend time discussing the diagnosis and the treatment because the treatment is actually very important too but let's say they spend 10 minutes giving me the history ਹੁਣ ਮੈਨੂੰ ਥੋੜਾ ਜਿਹਾ time ਘੱਟ ਰਹਿ ਗਿਆ treatment ਦੱਸਣ ਲਈ ਤੇ then I didn't do them justice ਹੈ ਨਾ like I want to give them the best care possible so I would always say like even it's actually a skill ਜਿੱਦਾਂ ਆਪਾਂ ਹੌਲੀ exercise the skills develop ਕਰਦੇ ਆ ਜਾਂ ਪੜ੍ਹਨ ਦੇ skills ਜਾਂ ਆਪਾਂ ਬੱਚਿਆਂ ਨੂੰ alphabet ਸਿਖਾਉਂਦੇ ਆ reading ਸਿਖਾਉਂਦੇ ਆ writing ਸਿਖਾਉਂਦੇ ਆ all these things are skills they even as a patient because we're all patients I'm a patient everybody listening has at one time or another will be a patient you can like practice in the waiting room how you're going to give your history because it will really help not only the doctor the main thing is it will help you like get the best treatment possible so like that's a good thing especially in for example allergies and infections when je manu allergy hoyi hai na for example main doctor nu kahunga bhi okay doctor like you know usually like menu history hai seasonal allergies di in fact menu nuts te eggs to bhi allergy hai te jadon main chota si manu asthma si te 3 din pehla I noticed bhi manu nak ch khaj hon lagi te chikkan bhi aan lagiyan mere ko agge nasal spray hunda si hun hai nahi so main dawai nahi leti te manu bukhar kamba hai nahi te you know that's my history done how long did that take maybe 4 seconds ਹੁਣ ਜਿਹੜੇ ਡਾਕਟਰ ਉਹ ਸ਼ਾਇਦ 2-3 ਕੁਐਸਚਨ ਪੁੱਛਣ ਤੁਹਾਨੂੰ ਖਾਂਸੀ ਹੈਗੀ ਆ ਹਾਂ ਥੋੜੀ ਬਹੁਤੀ ਹੈਗੀ ਆ ਓਕੇ ਰੇਸ਼ਾ ਕੋਈ ਬਲਗਮ do you have any mucus no just a dry cough okay are you allergic to any medications no okay and then I'll examine you ears nose throat lungs and I'll give you the diagnosis it's simple done finished ਬਿਲਕੁਲ ਠੀਕ ਹੈ ਡਾਕਟਰ ਸਾਹਿਬ ਮੇਰਾ ਇੱਕ ਕੁਐਸਚਨ ਸੀਗਾ ਦਿਖਦਾ ਇਹ ਆ ਵੀ ਇਹ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਈਏ ਵੀ ਤੁਸੀਂ ਛਿੱਕਾਂ ਦੀ ਕਿਹਾ ਛਿੱਕਾਂ ਜਿਹੜੀਆਂ ਨੇ ਸਨੀਜ਼ ਜਿਹੜੀਆਂ ਆਪਾਂ ਕਰਦੇ ਹਾਂ ਉਹਦਾ ਜਦੋਂ ਉਹਦੇ ਆਪਾਂ ਖੁੱਲੀਆਂ ਹੀ ਕਰ ਦਿੰਦੇ ਹਾਂ ਹੈ ਨਾ ਜੀ ਛਿੱਕ ਮਾਰ ਕੇ ਵਾਹਿਗੁਰੂ ਹੇ ਅੱਲਾ ਹੇ ਪਰਮਾਤਮਾ ਕਹਿ ਕੇ ਦੂਜਿਆਂ ਦੇ ਛਿੱਟੇ ਪਾ ਦਿੰਦੇ ਅਸੀਂ ਸੋ ਮੇਰੇ ਖਿਆਲ 'ਚ ਜਿਹੜੇ ਸਨੀਜ਼ ਕਰਨਾ ਆਪਾਂ ਜਾਂ ਛਿੱਕ ਮਾਰਨੀ ਹੈ ਵੇਖੋ ਕਵਰਡ ਹੋਣੀ ਜਿਹਦੇ ਬੇਸ਼ੱਕ ਮੈਂ ਤਾਂ ਤੁਸੀਂ ਮੈਨੂੰ ਇੱਕ ਵਾਰੀ ਯਾਦ ਦੱਸਿਆ ਸੀ ਵੀ ਜਿਹੜੀ ਤੁਹਾਡੀ ਸ਼ਰਟ ਪਾਈ ਵੀ ਹੈ ਤੇ ਉਹਦੇ ਵਿੱਚ ਮੂੰਹ ਅੰਦਰ ਨੂੰ ਕਰਕੇ ਕਰ ਲਓ ਤਾਂ ਕਿ ਬਾਹਰ ਨਾ ਜਾਵੇ ਜਾਂ ਤੁਸੀਂ ਆਪਣੀ ਜਿਹੜੀ ਮੋਢੇ ਜਿਹੜੀ ਕੂਣੀ ਤੋਂ ਹੈ ਉਹਨੂੰ ਕਵਰ ਕਰ ਲਓ ਜੇ ਨਹੀਂ ਵੀ ਹੈ ਤਾਂ ਦੋਨੇ ਹੱਥ ਅੱਗੇ ਰੱਖ ਕੇ ਕਰੋ ਤੇ ਉਸ ਤੋਂ ਬਾਅਦ ਉਹ ਹੱਥ ਧੋਣੇ ਬੜੇ ਜ਼ਰੂਰੀ ਨੇ ਜੇ ਨਹੀਂ ਧੋਂਦੇ ਤਾਂ ਉਹਦੇ ਨਾਲ ਵੀ ਜਿਹੜੀ ਹੈ ਇਨਫੈਕਸ਼ਨ ਵੱਧਦੀ ਹੈ ਦੂਜੀ ਗੱਲ ਜਿਹੜੀ ਸੀਜ਼ਨਸ ਹੁੰਦੀਆਂ ਜਿਵੇਂ ਅੱਜ ਕੱਲ੍ਹ ਪੀਲੇ ਫੁੱਲ ਘਾਹ 'ਤੇ ਆਏ ਹੋਏ ਨੇ ਤੇ ਕਈ ਬੰਦਿਆਂ ਨੂੰ ਉਹ ਜਦੋਂ ਘਾਹ ਦੇ ਉੱਤੇ ਤੁਰੇ ਫਿਰਦੇ ਸਪਰੇਅ ਵੀ ਕਰਦੇ ਨੇ ਤੇ ਉਹਦੇ ਨਾਲ ਉਹਨਾਂ ਦੀਆਂ ਅੱਖਾਂ 'ਚ ਪਾਣੀ ਚੱਲਦਾ ਜਾਂ ਨੱਕ 'ਚ ਵਗੀ ਜਾਂਦਾ ਸੋ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਪ੍ਰੀਕਾਸ਼ਨਸ ਕਰ ਦਿਓ ਵੀ ਤੁਸੀਂ ਕੁਛ ਆਪਣਾ ਇੰਟੈਲੈਕਚੁਅਲ ਇਨਪੁਟ ਦੇ ਦਿਓ ਹਾਂ ਬਿਕਾਜ਼ ਸਾਡੇ ਆਪਣੇ ਕੋਲ 4-5 ਮਿੰਟ ਪਏ ਆ ਤੇ ਮੈਂ ਤੇ I talk fast and I think I can explain and I have a clock in front of me I'll spend about like 2 minutes on each topic number one ਜਿਹੜਾ infection okay like some important things to notice diagnosis ਤਾਂ ਚਲ ਠੀਕ ਆ ਹਨਾ first of all ਜਿਹੜੇ upper respiratory infection we divide that into bacterial or viral ਹਨਾ ਜਿਹੜੀ bacteria ਹੁੰਦੀ ਆ that's the type of bug different bacteria ਹੁੰਦੇ ਆ ਜਿਹੜੇ viral ਹੁੰਦੇ ਆ ਉਹਦੇ 'ਚ ਵੀ different viruses ਆ rhinovirus coronavirus different viruses ਹੁਣ ਉਹਨਾਂ 'ਚ ਫਰਕ ਕੀ ਆ it's the treatment why do we care if it's viral or bacterial because ਜਿਹੜਾ viral ਆ ਉਹ ਆਪਣੇ ਆਪ immune system ਨੇ ਠੀਕ ਕਰਨਾ ਜਿਹੜਾ bacterial ਆ ਉਹਨੇ ਵੀ immune system ਨੇ of course help ਤਾਂ ਕਰਨਾ ਪਰ ਉਹਦੇ 'ਚ most times ਆਪਾਂ ਨੂੰ antibiotics ਚਾਹੀਦੀ ਆ viral ਦੇ ਵਿੱਚ antibiotics ਨਹੀਂ ਕੰਮ ਕਰਦੀ ਆ so then it's our job even at home as patients or if we're unable to like figure it out as doctors we want to figure out be it bacterial infection or viral that how can we tell that because there's basically 4 bacterial infections upper respiratory that's simple easy 4 you can remember 4 ears throat hana apna lungs like pneumonia and then sinus if you have a sinus infection ear infection strep throat or pneumonia fir tonu antibiotics chahiye oh kidda pata lagunga ears and throat like ears a doctor unfortunately has to look because you cannot look in your own ears lungs we matlab you can technically have someone listen but doctor has to pretty much listen sinus is pretty much easy because je toda
मतलब साइनस काफी दुख रहा है, रेशा काफी है, बुखार काफी है, वो आप क्लिनिकली भी डायग्नोस कर दे. वी डोंट एक्चुअली लुक इनसाइड योर साइनसेस. एंड देन गला तक कोई भी अपने शीशे च देख सकता है जितो दे गले टॉन्सिल्स काफी लाल आ, or there's signs of like pus, then it's strep throat. ਉਹਦੇ ਚ ਅਸੀਂ ਐਂਟੀਬਾਇਓਟਿਕ ਦਿੰਦੇ ਆ. the rest of the infections ਅਸੀਂ ਕਹਿੰਦੇ ਆ ਵੀ ਹਾਂ ਵਾਇਰਲ ਆ, ਬੈਕਟੀਰੀਅਲ ਨਹੀਂ ਹੈਗੇ. ਸਟਿਲ ਤੁਸੀਂ ਧਿਆਨ ਰੱਖਿਓ ਵੀ ਜੇ ਬਾਅਦ ਤੁਹਾਡਾ ਗਲਾ ਬਹੁਤ ਦੁਖਣ ਲੱਗ ਗਿਆ, ਖੰਘ ਵੱਧ ਗਈ, ਸਾਈਨਸ ਦੁਖਣ ਲੱਗ ਗਏ, ਕੰਨ ਦੁਖਣ ਲੱਗ ਗਏ, then you should see a doctor. But in general, just wait. Keep your immune system strong. How? Drink a lot of water, 2-3 liters minimum. Get a lot of sleep. ਜੇ ਤੁਹਾਨੂੰ ਨੀਂਦ ਨਹੀਂ ਆ ਰਹੀ, you can take Benadryl or NyQuil, something to help you sleep. Take vitamin C over the counter or natural. Take zinc over the counter. ਹਨਾ, ਤੇ ਇਹ ਚੀਜ਼ਾਂ, sleep fluids, vitamin C, zinc, ਇਹ even ਜੇ bacterial ਜਾਂ viral, you should be doing it at the beginning of your symptoms anyway, because ਉਹਦੇ ਨਾਲ ਕਈ ਵਾਰੀ ਆਪਣੇ immune system ਪਹਿਲਾਂ ਹੀ ਉਹਨੂੰ ਠੀਕ ਕਰ ਦਿੰਦਾ. And then ਦਵਾਈ ਵਗੈਰਾ, it's just like as needed. ਜੇ ਤੁਹਾਨੂੰ ਬੁਖਾਰ, ਕੰਬਾ, ਸਿਰ ਦੁਖਦਾ, pain ਹੈਗੀ ਆ, naturally ਤੁਸੀਂ ਜੇ if you're not allergic, if you don't have any contraindications, ਤੁਸੀਂ ਆਪਣਾ ਟੈਲਨੋਲ ਐਡਵਿਲ ਲੈ ਸਕਦੇ ਆ. ਬੱਚੇ ਤੁਹਾਨੂੰ ਫੀਵਰ, ਕਈ ਲੋਕੀ ਫੀਵਰ ਬਾਰੇ ਡਰਦੇ ਆ ਵੀ ਮੈਨੂੰ ਬਹੁਤ ਜ਼ਿਆਦਾ ਫੀਵਰ ਹੋਇਆ ਜਦ ਮੇਰੇ ਬੱਚੇ ਨੂੰ 101 102 ਆ. Remember, ਜਿਹੜਾ actual temperature 101 102 103 104 105 doesn't matter ਕੀ ਆ, it's not going to cause any danger to you. Now there are like very high temperatures in the books that can be dangerous for you, but ਕਿਸੇ ਦਾ fever ਵੈਸੇ ਇੰਨਾ high ਤਾਂ ਨਹੀਂ ਜਾਂਦਾ. But like if let's say you have a fever but you feel fine, or ਤੁਹਾਡੇ ਬੱਚੇ ਨੂੰ fever and they feel fine, technically you don't have to give medicine, you don't have to worry, because fever is the body's way of killing the infection. When I know we only have a couple minutes, so briefly ਜਿਹੜੇ ਤੁਸੀਂ ਮੈਨੂੰ ਦੋ ਕੁਐਸਚਨ ਪੁੱਛੇ ਸੀ, ਇੱਕ ਤਾਂ ਸੀ ਵੀ transfer of germs ਹੈ ਨਾ, ਜੇ ਤੁਹਾਨੂੰ infection ਹੈ, ਛਿੱਕਾਂ, ਖਾਂਸੀ, ਥੁੱਕ ਜਦੋਂ ਆਪਾਂ ਬੋਲਦੇ ਆ, those are how you transmit it. Doesn't matter ਤੁਹਾਨੂੰ sinus ਦੀ infection ਹੈ, ਕੰਨ ਦੀ infection ਹੈ, ਗਲੇ ਦੀ infection ਹੈ, viral infection, pneumonia ਹੈਗਾ, that's how they're transmitted. So the one benefit of coronavirus, ਇੱਕ ਤਾਂ ਫਾਇਦਾ ਇਹ ਹੋਇਆ ਵੀ ਲੋਕਾਂ ਨੂੰ ਅਵੇਅਰਨੈਸ ਪਤਾ ਲੱਗ ਗਿਆ germs ਕਿੱਦਾਂ transmit ਹੁੰਦੇ ਆ. ਮੈਂ ਵੀ ਖੁਦ ਦੇਖਿਆ ਵੀ ਜਿਹੜੇ ਹੁਣ ਲੋਕੀ ਆਉਂਦੇ ਆ ਅੱਗੇ maybe ਨਹੀਂ cover ਕਰਦੇ ਸੀ, ਹੁਣ most ਲੋਕੀ, doesn't matter ਕੌਣ ਆ, other than kids, they do cover their cough and sneeze, ਹੈ ਨਾ. so ਇਹ ਇੱਕ ਫਾਇਦਾ ਹੋ ਗਿਆ ਵੀ ਇਹਦੇ ਕਰਕੇ naturally ਹੌਲੀ ਹੌਲੀ time ਦੇ ਨਾਲ infections ਘੱਟ ਹੋਣਗੀਆਂ. The other question I think you asked was the seasonal allergies. Like, to diagnose allergies, it's simple. To treat it, it's simple. But if you want to know exactly menu kade to allergy hai, so you can avoid that specific thing, or maybe even get allergy injections jide na to the pakka allergy theek ho sakdi hai, then you need to just see any doctor, ideally family doctor, and see a specialist to get allergy testing. And then ਉਹਦੇ ਚ ਪਤਾ ਲੱਗ ਜਾਊਗਾ ਤੁਹਾਨੂੰ ਕਾਹਦੇ ਤੋਂ ਆ, ਫਿਰ ਤੁਸੀਂ ਉਹ ਚੀਜ਼ਾਂ ਅਵੋਇਡ ਕਰ ਸਕਦੇ ਆ, and maybe even get allergy shot. ਹਾਂਜੀ ਡਾਕਟਰ ਸਾਹਿਬ, ਥੈਂਕ ਯੂ ਵੈਰੀ ਮਚ, ਕਿਉਂਕਿ ਟਾਈਮ ਆਪਣਾ ਹੁਣ ਸਮਾਪਤੀ ਦੇ ਵੱਲ ਹੈ. ਸੋ ਪਿਆਰੇ ਸਰੋਤਿਓ, ਡਾਕਟਰ ਅੰਕੁਸ਼ ਗੋਇਲ ਨੇ ਐਲਰਜੀ ਤੇ ਜਿਹੜੀ ਸੀਗੀ ਇਨਫੈਕਸ਼ਨ, ਇਹਦੇ ਉੱਤੇ ਬੜੀ ਡਿਟੇਲ ਦੇ ਵਿੱਚ ਗੱਲ ਕੀਤੀ ਹੈ. ਆਲਮੋਸਟ 10-11 ਮਿੰਟ ਇਹਨਾਂ ਨੇ ਗੱਲਬਾਤ ਕੀਤੀ ਹੈ. ਤੁਸੀਂ ਕੋਈ ਵੀ ਕੁਐਸਚਨ ਹੁੰਦਾ ਤੁਸੀਂ ਸਟੂਡੀਓ 'ਚ ਕਾਲ ਕਰ ਸਕਦੇ ਹੋ. ਜੇ ਤੁਸੀਂ ਕਹੋ ਕਿ ਉੱਥੇ ਜਾ ਕੇ ਤੁਹਾਡੇ ਫੈਮਿਲੀ ਡਾਕਟਰ ਬਣਾ ਲੈਣਗੇ, ਮੈਨੂੰ ਨਹੀਂ ਪਤਾ, ਇਹ ਲੈ ਨਹੀਂ ਰਹੇ, ਤੇ ਨਾ ਹੀ ਕੋਈ ਸਾਡਾ ਦਾ ਪਿੱਛੇ ਪਰਪਸ ਤੁਹਾਨੂੰ ਪੇਸ਼ੈਂਟ ਲੈਣਾ ਉਹਦੇ ਕਲੀਨਿਕ 'ਤੇ ਜਾਓ, ਬਿਲਕੁਲ ਨਹੀਂ. 100% ਓਨੈਸਟਲੀ ਸੇਵਾ ਭਾਵ ਹੈ, ਹੋਰ ਕੋਈ ਨਹੀਂ. ਜੇ ਤੁਸੀਂ ਕੋਸ਼ਿਸ਼ ਵੀ ਕਰੋਗੇ ਤਾਂ ਵੀ ਨਹੀਂ ਪੇਸ਼ੈਂਟ ਲੈਂਦੇ, ਪੇਸ਼ੈਂਟ ਤਾਂ ਪਹਿਲਾਂ ਹੀ ਬਹੁਤ ਨੇ. ਸੋ ਇਹਨਾਂ ਨੂੰ ਰਿਕੁਐਸਟ ਕਰੀ ਦੀ ਹੈ ਵੀ ਥੋੜ੍ਹੀ ਜਿਹੀ, ਕਿਉਂਕਿ ਮਾਲਕ ਜਾਣਦਾ ਨੀਤਾਂ ਨੂੰ, ਤਾਂ ਕਿਤੇ ਉਹ ਛਪਾਉਣ ਦੀ ਕੀ ਲੋੜ ਹੈ, ਕਿਸ ਆਗੇ ਕੀ, ਜੇ ਉਹ ਸਾਰੀ ਗੱਲ ਜਾਣਦਾ ਨੀਤਾਂ ਦੇ ਪਿੱਛੇ ਪਰਪਸ ਕੀ ਹੈ. ਸੋ ਮੇਰਾ ਹਮੇਸ਼ਾ ਪਰਪਸ ਇਹ ਆ ਕਿ ਥੋੜ੍ਹੀ ਜਿਹੀ ਇੱਥੋਂ ਹੀ ਆਪਾਂ ਜੰਮੇ ਪਲੇ ਹਾਂ, ਇੱਥੋਂ ਹੀ ਸਮਾਜ ਦੇ ਵਿੱਚੋਂ ਬਹੁਤ ਕੁਛ ਲਿਆ, ਸੋ ਸਮਾਜ ਦਾ ਜੇ ਥੋੜ੍ਹਾ ਮੋਟਾ ਫਾਇਦਾ ਹੋ ਜੇ ਤਾਂ ਵਧੀਆ ਗੱਲ ਹੈ. ਨੈਕਸਟ ਵੀਕ ਆਪਾਂ ਕਿਸੇ ਹੋਰ ਟੌਪਿਕ ਨਹੀਂ, ਗਿਵ ਅਪ ਦੇ ਉੱਤੇ ਗੱਲਬਾਤ ਕਰਾਂਗੇ. ਸੋ ਜੇ ਡਾਕਟਰ ਅੰਕੁਸ਼ ਵਿਹਲੇ ਹੋਏ ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ. ਸੋ ਜੇ ਕੋਈ ਵੱਧ ਕੱਢ ਕੇ ਗਿਆ ਹੋਵੇ ਉਹਦੇ ਲਈ ਸੌਰੀ ਫਾਰ ਦੈਟ. ਸੋ ਨੈਕਸਟ ਵੀਕ ਆਪਾਂ ਪ੍ਰੋਗਰਾਮ ਗਿਵ ਅਪ ਦੇ ਉੱਤੇ ਟੌਪਿਕ ਦੇ ਉੱਤੇ ਗੱਲ ਕਰਾਂਗੇ. ਥੈਂਕ ਯੂ ਵੈਰੀ ਮਚ.